अस्सलाम वालेकुम जी नाज़रीन, प्रोग्राम टी टाइम में खुश आमदीद। मैं आपका सज्जाद जानी, मेरे साथ फरीद, फैसल, दानिश अब्बास। आज का ये मनोरंजन जो है, ये सबसे पहले मैं आपसे एक बात पूछना चाहता हूँ कि यार मैंने दस जो तुम किसी को पैसे लेने होंगे है वो तुम दे नहीं रहा, जिस डेट उन्होंने कहा मैं दे दाँगा वह भी लंघ गई है, उस तो बाद जलील भी कर रहा है, तो जो तुम फोन कर दो फोन नहीं चुक रहा, तो अगों जी रिंग ट्यून आ उत्ते नात लगी हुंदी, उस टाइम तुसी की सोचते हो नाज़रीन, जरा थले कमेंट्स में दसना, उस टाइम तुसी की यानी तुहानू गुस्सा भी है कोई बंदा पैसे नहीं दे रहा, तो अगों नात या कोई तलावत या कोई अच्छा बयान वो लगा हुण वह भी तुसी सुन रहे हो, तुहाडे ज़हन च भी आ भी ये गेड़ा दे रहा, और जिन्हें लाया उन्हों तो चलो उस टाइम नहीं पता कि मेरा उत्थे उकाल कर रहा या उन्हों की सुन रहा हो, तुसी सुन रहे हो, कॉल भी जा रही है, बैल भी जा रही है, नात भी सुन रहे हो, और तुहानू खिज भी है कि यार बगैर आदमी फोन नहीं सुन रहा जान के, इत्थे कोई रोशनी पाओ। रोशनी है कि उस्ताद जी पैसों की नीयत होंगी ना, कि जे हमद लगी है ना तो वह ज्यादा पैसे ने कि अल्लाह वास्ते छड़ दे, ठीक है, तो जे कोई मतलब नात लगी है तो यह मतलब है कि यार अल्लाह रसूल का वास्ता ही जिन्ने है ने मैं थोड़ा टाइम दे दे। नहीं, मतलब ये है कि लिबास जिहड़ा लबादा ओढ़िया हुंदा ना वह असी ओढ़िया हुंदा अपने आप च आपां ही मुतमइन हो के ठीक आला, अंदरों असी जो कर रहे हुंदे आ वह मजबूरी पा के, तो असी वह मजबूरी आ कोई नहीं दे दांगे, इहने जान खाधी आ दे ही देने आ। उस्ताद जी कई बंदे इदां पैसे लैके जांदे धारे, इदां ही यार मैं हुणे देना, अदई अदई तो 500 दई, 500 दई आया मैं हुणे एक मिनट च, मुड़ के तैनूं उहदे नक्शे नहीं भुल जाने किदां दा सी मेरा यार, यकीन करो ना। मैं एक बंदे को पैसे लेने से तुसी कह रहे नात लगी होंगी, उदे को मैं पैसे लेने से मैं फोन किया नंबर से लगा से डॉन को यारा मुल्क हो गए प्लीज डॉन जो हाथ में ना आए, मैं भाई किता ही नहीं मुल्क पैसे किने लेने से 2000 रुपये जी मैं एक बंदे को पैसे लेने से। अच्छा किसी ने फोन करो ना तो अगो मतलब पैसे लेने तो अगो बैल लगी है, राणा साहब हाले बिजी ने वो जिस तरह ही तुहाडी कॉल वेखणगे तुहानू आ फोन कर लैणगे। हाँ सही गल। अच्छा मैं एक बंदे को पैसे लेने से 5000 रुपये, तो मैं उन्होंने कहा यार मैं पैसे दे दे मेरे यार, बड़े हालात टैट ने यार, बड़ी मुश्किल बनी, बिल इन्ना आ गया फरीद साहब तुहानू दस नहीं सकते, तो मैं कहा यार तू मिल तो लै, तू है कितने है यार, मैकडोनल्ड्स आया सी बच्चों नू लै के खाना, तो मैं कहा यार तू मेरा सुनया, कई बंदे कहिंदा एक बंदा कहिंदा उन्हें किसी खान साहब को पैसे लेने होंगे तो जाता कहता यार दे दे खान साहब पैसे दे दौ दे देने तेन मौला ने दे देने असी तेन दे देने, वो फिर चौथे एक दिन आता खान साहब महीना ही हो गया तुम 2 दिन तक गया बस मौला ने दे देने दुआ कर मौला ने दे देने तो मैं तेन दे देने, वो 25 बारी जो सुन देना 26 बारी आ गया ना, वो कहना यार दे देने बस तेन मौला ने मैं दे देने मैं 3 दे देने, कहना यार तू बिचों निकल जा मैं मौला दे मुँह तो करा मैं कॉपी लेना। अच्छा जी ये है वा जी, अस्सलाम वालेकुम फैसल भाई, कैसे हैं, ठीक ठाक? आ गई याद, आ गई याद। अच्छा अज पैसे तो कल एक मिनट ठहर जाओ, मैं टेंपो ओ रखो जेडी उस्ताद जी ने रखी, पता की गल उस्ताद जी, नाल ना तुहानू गल दसा अक्सर ना मैं इना प्रोसेस च बहुत लंघे आवा लैण देण दे मामले च, खास तौर ते देण देण च एक करैक्टर हैगा ना उहने मेरे को पैसे लेने तड़िया भी ला रहा है ते बोलता भी पिया दे दांगे यार मरन ही चला जे मरण तो पहले पहले दे दांगा मैं मैनू कह। अच्छा इन्हां दे एक्सप्रेशन चेंज पहले होर हुंदे ने बाद च इन्हां दे वेखण वाले हुंदे जिन्हां ने पैसे देने। हाँ जी हाँ जी हाँ जी उस्ताद जी, कई बंदे ऐसे करैक्टर हुंदे ने तेज, उन्होंने एवं मतलब तू आ गया ना तो दूरों तो पहले तेनों गाल कढ़नी उन्होंने मूँह च, वह आ गया किसी दा पुत्तर, तो उन्होंने ऐन जाते बिस्मिल्ला ऐ साड़ी बहुत वड्डी मुनाफकत आम भी होंदी है कि तू अपने घर बैठा ना या गली च बैठा तो उधर मैं आ गया, मेरा तेरा कोई ऐसा लैन देन भी नहीं, मैं तेरे को झट बहना वा तो तू दूरों मूँह च गाल कढ़नी ऐ बहुत वड्डी एक मुनाफकत चलती है एवं कहना और वगैरह तो आ गए तो ऐ मूँह तो अंदर बिस्मिल्ला ऐ की गेम होंगी है साढ़े मुआशरे की, उदू कह के अगों पूरी इज्जत भी देनी गलबात भी देनी है ना। एक बंदे ने उस्ताद जी मेरे को थोड़े पैसे ले तो मैं उन्होंने कहा यार मेरे पैसे क्यों नहीं दिंदा,
ਕਹਿੰਦਾ ਯਾਰ ਹੈ ਨਹੀਂ। ਮੈਂ ਕਿਹਾ ਯਾਰ ਜੇ ਤੂੰ ਨਹੀਂ ਦੇਣੇ ਤਾਂ ਫਿਰ ਮੈਂ ਤੈਨੂੰ ਰੋਜ਼ੇ ਕਿਆਮਤ ਤੇਰੇ ਕੋਲੋਂ ਲੈ ਲਵਾਂਗਾ। ਕਹਿੰਦਾ ਯਾਰ ਕਿੰਨੇ ਲੈਣੇ? ਮੈਂ ਕਿਹਾ ਤੇਰੇ ਕੋਲ 1000 ਰੁਪਇਆ। ਕਹਿੰਦਾ 2 ਦੇ ਦੇ, ਕੱਲ ਨੂੰ ਤੂੰ ਕੱਟੇ ਲੈ ਲੈ। ਅੱਲਾ ਦੀ ਕਸਮ ਹੈ ਯਾਰ, ਮੈਂ ਹੁਣ ਰਿਹਾਨ ਭਾਈ ਦਾ ਮੈਂ ਪੈਸੇ ਦੇਣੇ ਨੇ ਤਕਰੀਬਨ 70-80 ਹਜ਼ਾਰ ਰੁਪਇਆ ਦੇਣਾ ਭਾਈ ਨੇ। ਉਹ ਸੁਣਦੇ ਨੇ ਸਾਡੇ ਮੁਹੱਲੇਦਾਰ ਹੀ ਨੇ, ਤੇ ਮੈਂ ਇਸ ਪ੍ਰੋਗਰਾਮ ਦੀ ਵਿਸਾਦਤ ਨਾਲ ਕਹਿੰਦਾ ਕਿ ਭਾਜੀ ਤੁਹਾਨੂੰ ਨਹੀਂ ਨਹੀਂ ਮੈਂ ਲਾਈ ਮੋਹਰ ਤੁਹਾਡੇ ਕੋਲ ਆ ਕੇ ਮਾਫੀ ਮੰਗਾਂਗਾ ਕਿ ਮੇਰੇ ਕੋਲ ਨਹੀਂ ਹੈ। ਛੱਤ ਜਿਨ੍ਹਾਂ ਵਿਚਾਰਿਆਂ ਦੀ ਸਲਾਬ ਦੇ ਵਿੱਚ ਲੋਕ ਚਲੇ ਗਏ, ਉਹਨਾਂ ਲੋਕਾਂ ਦੀ ਜਿਨ੍ਹਾਂ ਦੀਆਂ ਛੱਤਾਂ ਨੀ ਪਈਆਂ ਉਹ ਕੀ ਕਰਦੇ ਹੋਣੇ? ਉਹ ਤੇ ਕਿਸੇ ਕੋਲ ਉਹਨਾਂ ਦੇ ਕੋਲ ਨਾ ਰਿਹਾਨ ਆ, ਨਾ ਕੋਈ ਉਹਨਾਂ ਕੋਲ ਫਰਾਨ ਆ, ਨਾ ਕੋਈ ਕੌਸਰ, ਨਾ ਨਸੀਮ, ਨਾ ਸਨੀ ਲਿਓਨ। ਉਸਤਾਦ ਜੀ ਇਹ ਨਾ ਜੇ ਸਨੀ ਭਾਈ ਯਕੀਨ ਕਰੋ ਕਿ ਮੈਂ ਉਹਦਾ ਮਤਲਬ ਕੋਈ ਗੱਲ ਨਹੀਂ ਕਰਨੀ, ਮੈਂ ਕੋਈ ਗੱਲ ਐਸੀ ਕਰਨ ਲੱਗਾ? ਸਨੀ ਭਾਈ ਸਾਡੇ ਭਰਾ ਨੇ, ਲੇਕਿਨ ਮੈਂ ਗੱਲ ਕਰਨਾ ਉਸਤਾਦ ਜੀ ਇੰਨਾ ਹੋਣਾ ਚਾਹੀਦਾ ਵਾ ਕਿ ਕਿਸੇ ਨੂੰ ਉਧਾਰ ਦਿਓ ਨਾ, ਤੇ ਉਹਨੂੰ ਹਿੰਮਤ ਰੱਖੋ ਕਿ ਯਾਰ ਇਹਨੇ ਪਤਾ ਨਹੀਂ ਕਦੋਂ ਦੇਣੇ। ਇਹ ਜ਼ਰੂਰੀ ਤੁਸੀਂ ਮੇਰੇ ਕੋਲੋਂ 10,000 ਰੁਪਇਆ ਲੈਣਾ ਸੀ। ਮੈਂ ਤੇ ਕਹਿਣਾ ਵਾ 1000 ਦੇ ਕੇ ਨਾ ਵਾਪਸੀ ਦੀ ਤਵੱਕੋ ਹੀ ਨਾ ਰੱਖੋ, ਦਿਓ ਹੀ ਨਾ। ਦੋ ਕੰਮ ਕਰੋ, ਜਦੋਂ ਕਿ ਤੁਹਾਡੇ ਕੋਲ ਯਾਰ ਦੋਸਤ ਪੈਸੇ ਮੰਗੇ ਨਾ, ਤੁਸੀਂ ਇਸ ਨੀਅਤ ਨਾਲ ਦਿਓ ਕਿ ਵਾਪਸ ਨਹੀਂ ਮੈਂ ਲੈਣੇ ਨਾ ਮੈਨੂੰ ਮਿਲਣੇ, ਤੇ ਅਗਰ ਉਹ ਦੇ ਦੇਵੇ ਤੇ ਉਹਦਾ ਭਲਾ, ਨਾ ਦੇਵੇ ਤੇ ਪਹਿਲੇ ਸੋਚ ਲਓ ਤਾਂ ਕੱਲ ਨੂੰ ਤਲਕ ਵੀ ਨਾ ਖਰਾਬ ਹੋਵੇ। ਉਹਨੂੰ ਦੇਣ ਤੇ ਪਹਿਲੇ ਸੋਚ ਲਓ ਕਿ ਭਾਈ ਜੀ ਜ਼ਿਹਨ 'ਚ ਸੋਚ ਲਓ ਕਿ ਯਾਰ ਇਹਨੇ ਇਹ ਮੇਰੇ ਗਏ, ਇਹਦੇ ਕੰਮ ਆ ਗਏ, ਚਲੋ ਮੇਰੇ ਕੰਮ ਆ ਗਏ ਗਏ। ਉਸ ਤੋਂ ਬਾਅਦ ਉਹ ਗੱਲ ਕਰੇ ਨਾ ਕਰੇ, ਪਹਿਲੇ ਸੋਚ ਕੇ ਉਹਦਾ ਤਲਕ ਉੱਦਾਂ ਹੀ ਰੱਖੋ। ਜਦੋਂ ਤੁਸੀਂ ਉਹਦੇ ਤੋਂ ਇਹ ਉਮੀਦ ਲਾ ਲੈਣੀ ਨਾ ਕਿ ਇਹ ਦੇਗਾ ਹੁਣ, ਔਰ ਤੁਸੀਂ ਉਧਾਰ ਸੱਚੀ ਦਿੱਤੇ ਆ, ਤੁਹਾਡਾ 90% ਤਲਕ ਖਰਾਬ ਹੋ ਜਾਊਗਾ। ਬਿਲਕੁਲ ਯਾਰ, ਤੂੰ ਦੇ ਕੇ ਗਈ ਹਨਾ, ਇਸ ਤਰ੍ਹਾਂ ਦੇ ਵੀ ਹੈਗੇ ਨੇ ਪਿਆਰ ਵਾਲੇ, ਉਦਾਦ ਪੁੱਛਦੇ ਵੀ ਨੀ ਗੇ, ਉਹਨਾਂ ਨੇ ਦੇਤਾ। ਉਹਨੇ ਕਹਿਣਾ ਫੈਸਲ ਭਾਈ ਨਾ ਯਾਰ, ਐਡੀ ਕਿਹੜੀ ਗੱਲ ਹੋ ਗਈ, ਤੁਹਾਡੇ ਸਾਡੇ ਕੋਲ ਦੋ ਨੇ ਯਾਰ, ਮੈਨੂੰ ਐਡੇ ਚੰਗੇ ਲੱਗਦੇ ਨੇ, ਬੀਬੇ ਲੋਕ ਨੇ ਯਾਰ ਜਿਹੜੇ ਇੰਜ ਕਹਿੰਦੇ ਨੇ ਨਾ। 10-15 ਨੇ? ਨਹੀਂ ਨਹੀਂ ਸਾਜੀ, 10-15 ਲਈ ਕੱਲ ਮੈਨੂੰ ਫਖਰ ਨਾ ਕਹਿ ਰਿਹਾ ਫਰੀਦ, ਉਹ ਸਾਹਮਣੇ ਗੱਡੀ ਖੜੀ ਨਾ ਫੋਰਚੂਨਰ, ਤੂੰ ਕਵੇ ਨਾ ਤੇ ਕਹਿੰਦਾ ਮੈਂ ਅੱਜ ਜਾ ਕੇ ਨਾ ਅੱਜ ਦੀ ਡੇਟ 'ਚ ਫੋਰਚੂਨਰ ਨਾਲ ਲੈ ਕੇ ਮੈਂ ਘਰ ਤੇ, ਮੈਨੂੰ ਕਈ ਫੈਸਲ ਰਾਮੇ ਨੇ। ਲੇਕਿਨ ਘਰ ਕਿੱਥੇ ਖਿਲਾਰਨੀ ਆ? ਅੱਛਾ, ਕਈ ਬੱਚਿਆਂ ਦੀ ਵੀ ਮੁਹੱਲੇ ਚ ਕੀ ਤਰਬੀਅਤ ਆ, ਬੱਚਿਆਂ ਦੀ ਤਸਕੀਨ ਹੁੰਦੀ ਆ ਕਿ ਗੱਡੀ ਤੇ ਝਰੀਟ ਮਾਰਨੀ, ਨਿੱਕੇ ਬੱਚੇ ਕਈ ਵੱਡੇ ਵੀ ਤਸਕੀਨ ਫੀਲ ਕਰਦੇ ਨੇ ਜਿਹੜੀ ਗਲੀ 'ਚ ਗੱਡੀ ਖੜੀ ਹੋਏਗੀ ਨਾ। ਮੈਂ ਸਿਆਣੇ ਕਹਿੰਦੇ ਗੱਡੀ ਤੋਂ ਗਰਾਜ ਤੋਂ ਬਗੈਰ ਗੱਡੀ ਇੰਜੀ ਹੈ ਵੀ ਜਿਵੇਂ ਅੱਲਾ ਮਾਫੀ ਦੇਵੇ ਤੁਸੀਂ ਕਿਸੇ ਦੇ ਆਸਰੇ 'ਤੇ ਛੱਟੀ। ਸਵੇਰ ਨੂੰ ਤੁਸੀਂ ਆਉਂਦੇ ਜੇ ਸੋਹਣੀ ਚਾਬੀ ਫਿਰੀ ਹੁੰਦੀ ਪੂਰੇ ਬੂਹੇ 'ਤੇ, ਯਾਰ ਫਰੀ ਤੈਨੂੰ ਮੈਂ ਮੰਜ਼ਰ ਕੀ ਦਿਖਾਵਾਂ, ਕੋਰੇ ਮੇਰੇ ਕੋਲ ਗੱਡੀ, ਅਤੇ ਮੈਂ ਰਜ਼ਾਬਾਦ 20 ਨੰਬਰ 11 ਨੰਬਰ ਗਲੀ 'ਚ ਖਿਲਾ ਰਹੀ ਹੈ, ਅਤੇ ਮੈਂ ਉੱਤੇ ਗਰਮੀਆਂ ਦੇ ਦਿਨ ਤੂੰ ਉੱਤੇ ਸੁੱਤੇ ਹੈ, ਅਤੇ ਸੁਬਹਾ ਸੁਬਹਾ ਮੈਂ ਝਾਤੀ ਮਾਰਨ ਲੱਗਾ ਵੀ ਗੱਡੀ ਬਾਹਰ ਮਤਲਬ ਦੇਖਣ ਵਾਸਤੇ। 3 ਬੱਚੇ ਉਹਦੀ ਛੱਤ 'ਤੇ ਬੈਠੇ ਨੇ, ਛੱਤ ਦੇ ਉੱਤੇ ਚੜ੍ਹ ਕੇ 2 ਬੋਨਟ 'ਤੇ ਬੈਠੇ ਨੇ, ਇੱਕ ਨੇ ਉਹਦਾ ਵੈਪਰ ਵਾਲਾ ਫੜ ਕੇ ਇੰਜਨ ਕਰ ਰਿਹਾ ਪੀਂਟਾਂ। ਮੈਂ ਉੱਤੋਂ ਦੇਖਿਆ, ਮੈਂ ਕਿਹਾ ਇਹ ਕੀ ਆ ਭਾਅ ਜੀ? ਮੈਂ ਉਹਨਾਂ ਨੂੰ ਪਤਾ ਲੱਗ ਗਿਆ, ਮੈਂ ਆਵਾਜ਼ ਦਿੱਤੀ, ਮੈਂ ਥੱਲੇ ਆਇਆ ਅਤੇ ਇੰਝ ਲੱਗੇ ਇਸ ਗਲੀ 'ਚ ਪਿਛਲੇ 50 ਸਾਲ ਤੋਂ ਬੱਚੇ ਦੀ ਪੈਦਾਇਸ਼ ਹੀ ਕਿਸੇ ਦੀ ਨਹੀਂ ਹੋਈ। ਇੰਝ ਸਨਾਟਾ, ਮੈਨੂੰ ਇੰਝ ਲੱਗੇ ਇਸ ਗਲੀ 'ਚ ਇਸ ਗਲੀ ਵਾਲਿਆਂ ਨੇ ਕਦੀ ਬੱਚੇ ਦਾ ਮੂੰਹ ਹੀ ਨਹੀਂ ਵੇਖਿਆ, ਇੰਝ ਸਨਾਟਾ। ਮੈਨੂੰ ਇਹ ਵੀ ਨਾ ਪਤਾ ਲੱਗਿਆ ਕਿਹਦਾ ਕਿਹਦਾ ਸੀ, ਅਤੇ ਸਿਰਫ ਮੈਨੂੰ ਉਹਦਾ ਦਗੜ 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 ਗੱਡੀ ਦੀ ਆਵਾਜ਼ ਆਈ ਹੈ। ਯਾਨੀ ਉਸਤਾਦ ਜੀ ਤੂੰ ਉੱਥੇ 1.5 ਕਿਲੋ ਵਾਲੀ ਗੱਡੀ ਖਿਲਾਰ ਦੇ, ਛੱਤ 'ਤੇ ਬਹਿ ਕੇ ਗਡੇਰੀਆਂ ਚੂਪ ਰਹੇ ਹੋਣ, ਉਹ ਬੱਚੇ ਨੇ ਗਲੀਆਂ ਦੇ। ਫੋਰਚੂਨਰ ਵਾਲੇ ਜੀ, ਉਹ ਨਾ ਬ੍ਰਦਰ ਸ਼ਾਹ ਸਾਹਿਬ ਨੇ ਨਵੀਂ ਗੱਡੀ ਲਈ ਬਲੈਕ ਕਲਰ ਦੀ, ਫਰੀਦ ਭਾਈ ਐਡੀ ਖੂਬਸੂਰਤ, ਚਿੱਟਾਂ ਵੀ ਨਹੀਂ ਲੱਥੀਆਂ ਯਾਰ, ਉਹ ਅਪਲਾਈਡ ਪਾਰ ਦੀਆਂ, ਅਤੇ ਉਹਨਾਂ ਨੇ ਮੇਰੇ ਘਰ ਦੇ ਬਾਹਰ ਖਿਲਾਰੀ ਅਤੇ ਇੱਕ ਕਰੈਕਟਰ ਨਾ ਬੱਚੇ ਉਸਤਾਦ ਜੀ, ਉਹ ਬੋਤਲ ਦਾ ਢੱਕਣ ਨਹੀਂ ਹੁੰਦਾ, ਉਹਦੇ ਨਾਲ ਅੱਗੇ ਲੈ ਕੇ ਬਾਬਾ ਜੀ ਸਿਆਲਕੋਟ ਮੈਂ ਤੁਹਾਡਾ 10,000 ਰੁਪਇਆ ਦੇਣਾ, ਠੀਕ ਹੈ ਨਾ,
मैं देखो क्योंकि देना लेना जो मावा धियां का भी बिल्कुल ये नहीं करना चाहिए हिसाब किताब जरूरी है। तुसी उस्ताद जी 10,000 रुपया मैं दसो मैं कि टाइम देंगे हो तुसी मैं दसो भी यानी मेरे बच्चे थोड़े दान होंगे है तो उस तो बाद अल्लाह की रहमत ना मैं तुम्हें पैसे जो लो जी इन्हें मैं अगे 10,000 रुपया लैके ना एक बार इन्हें मैं प्रिंटर दिता सी इन्हें फ्री दिता सी मेरा हाथ कहना जी चल गया वह ऐसा प्रिंटर सी कि उस्ताद जी 200 रुपए का असी वेचिया कबाड़ वाले ने और लड़ के 200 का वेचिया उत्ते बदमाशी पा के दे 200 उन्हें कहा भाई 200 का मेरा नहीं विकना ना वे कि असी 200 का वेचना वो प्रिंटर इन्हें वेचिया आ पिछले दिन जिन्होंने 10,000 चाहिए सी मेरे को 10,000 लैके अगों मैंने कहता उस्ताद जी मेरे को कपड़े धोने वाली मशीन आ फ्रंट डोर वाली इलैक्ट्रिक भाजी वो मशीन मैं कहा चलो ठीक है मैं कहा फिर 25-30 हज़ार की 40 हज़ार की मैं सौदिया तो लैके आया से लो जी 10,000 रुपया ले लिया हूँ मैं जो कह रहा फरीद साहब पैसे उस्ताद जी तुम्हें मशीन देनी नहीं फिर मैं 4 दिन बाद फरीद साहब तो 10,000 लिया उस्ताद जी तो मशीन की तुम्हारे गलत हो गई सी वो मामा उन्होंने लिया तो सही मैं कहा इदा दी तो इदा का अल्लाह तेरू हर गाहक दे भी तू घर की फ्रिज भी वेच के फ्रिज घर रखी रखे तो उन्होंने कहे लिया जी 30,000 की फ्रिज दे दौ 30,000 की फ्रिज ले ला वो 30,000 दे दे तो जो तेन कहे मेरे पैसे तू तेरी फ्रिज पई नहीं कर वो मरे इदा तो तू तेरे इदा के गाहक तो बंदा हर एक दे लो जी कर दे कराते भाजी वो मशीन आ गई लो जी बहर गए हैं सब तो पहले जो मशीन का टॉप ना वो टुटा अंदर न उस्ताद जी आ ना बच्चे ने तोड़ दिता सी नवा पै जाना वा मैं क्या चलो ठीक है तो मैं क्या बटन कितने है तो लैदा छापर कटिया जेब वो जड़े घुमाने वाले आ उस्ताद जी के बटन मैं क्या लाए नहीं कहना वो किलियाँ थोड़ी उस्ताद जी ये 100-50 रुपये लगना ठीक हो जाने अच्छा मैं हूँ अगों फ्रंट डोर से ना मैं फ्रंट डोर वेख्या तो सीधा ही हाथ मेरा अंदर चला गया मैं क्या इतने तो शीशा हों वा वो शीशा उस्ताद जी बच्चों ने ठुड मारिया शीशा इतों पै जाना 300-400 रुपये का शीशा पै जाना ठहर जा मैं ठहर जा अच्छा वो शीशा ही है नहीं यानी कि मैं अपनी वालों कपड़े सिट के तो बंद करके चला देव तो सारा पानी बहर आना वा शीशा ही है नहीं अच्छा तो हूँ दरवाजा जोड़ा ना जो लॉक बंद हों उ पूरा बंद नहीं हों खुल जाता मैं कहे कि वह पिछु रबड़ पैनी उस्ताद जी 70 रुपये की रबड़ मैं क्या तार ये कितने है किदा चलनी यदि तार जी वे है नहीं तार तार कहना मैं कहता उस्ताद जी मैंने सवेरे लिया के पा देगा पैसे तो ही देना बस तो लहदा इन्ना समान मैंने फटा कहता कहता ये आटो आ अच्छा अगली गल सुन लो ना मैं हूं क्या मैं चल ठीक है यार करो इतने दफ्तर ला लेने किसम कपड़े कपड़े का धो लेना तो उन्होंने बुलाओ किन्ने पैसे लगने मिस्त्री आया मिस्त्री ने सारी चैक की उन्हें कहा भाजी ए ना ना ही पैसे लाओ मैं क्या फिर की करना किन्ने की बिक जाएगी कहना उस्ताद जी ये 3500 रुपये की मैं ले लाँगा आटो आटो 10,000 मैं दिता वा मैं क्या यार 10,000 रुपये की मैं ली कहना तुम तो पागल हो तू कहने क्या 10,000 की हैगी इदा दी कहना मेरी दुकान के छत्ती पई मेरे को लै लो कहना 3-3 हज़ार की लै लो उस्ताद जी एल जी की ओरिजिनल वा तुम पता एल जी ठंडे पानी ना सिर धो के ना बाहर चला गया मैं इंज लगता मेरा सिर फड़िया गया पेट्रोल सुट के तीली लो ठीक हो नहीं नहीं मैं तेरिया भैन डोल जी इतने पी अंदर मैं दो गोलियां सिट लिया अंदर कुछ कहना चाह रहा नहीं मैं पहले कुछ कहना चाह रहा कई बाबे ऐसे होंगे ने कि उस्ताद जी उन्होंने ना तुसी ये पूछना वा कि चाचा जी राती 9 बजे यानी गुजरी रात जिहड़ी है 9 बजे घर दे विच कादी आवाज़ आ रही सी रात दे 9 बजे उन्हें कहना ओए होए होए पुत 6:30 बजे मैं जो सवेरे उठिया ना की दसा तेन उठ के मैं नाश्ता किया नाश्ता करके तो मैं घर दा नाश्ता लिया के दिता मुड़ के 9 मेरी कहती आटा पसा लिया मैं वह लिया के दिता करद्या करद्या घर के काम जोर पै गई जोर की मैं नमाज पढ़ी है मैं जाके चक्की वाले को बह गया ज्यों गल्लां बातें शुरू हुई उत्थे ही असर हो गई असर पढ़ के तो एक बंदा आ गया उन्हें कहा तेनों ताज बुला रहा है वो मैं क्या खैर मैं ताज गया तो ताज से उन्हें बहा लिया उन्हें कहा भी ताज खेलनी लै भी इशा हो गई इशा वाले मैं घर आया बाहरों बैल हो ही है मैं बाहर गया तो पता नहीं कहता सहाक नूं बुला दिओ मैं कहा किहड़ा कोई भी सहाक नहीं इत्थे हैगा वो कहिंदा जी यही घर आ मैं कहा नहीं यार इत्थे हैगा नहीं तेनों सुनिया नहीं जांदा वह खेड़े पै गया वो बोल बुलाया हुआ जरा तू पुछी है गल
ਤੇ ਜਿਹੜੀ ਅੱਜ ਵੀ 9 ਵਜੇ ਦੀ ਪੁੱਛੀ ਫਜਰ ਤੋਂ ਲੱਗ ਕੇ ਤੇ ਅਚਾ ਤੱਕ ਦੱਸਿਆ ਉਹ ਤਾਂ ਮੈਂ ਆਪਣਾ ਸ਼ਡਿਊਲ ਦੱਸਿਆ ਨਾ ਸਾਰਾ ਕਈਆਂ ਨੂੰ ਆਦਤ ਹੁੰਦੀ ਅੱਛਾ ਤੂੰ ਕਿਸੇ ਬਾਬੇ ਨੂੰ ਸਿਰਫ ਇਹ ਪੁੱਛਣਾ ਚਾਚਾ ਜੀ ਐਨਕ ਦਾ ਸ਼ੀਸ਼ਾ ਟੁੱਟਾ ਕੀ ਗੱਲ ਐਨਕ ਦਾ ਸ਼ੀਸ਼ਾ ਟੁੱਟ ਗਿਆ ਤੁਹਾਡਾ ਓਹੋ ਇਹ ਕੀ ਹੋਇਆ 86 ਚ ਮੈਂ ਜਦੋਂ ਪਹਿਲੀ ਵਾਰੀ ਸਕੂਲੋਂ ਹਟ ਕੇ ਨੌਕਰੀ ਤੇ ਲੱਗਾ ਨਾ 3.5 ਰੁਪਏ ਮੇਰੀ ਤਨਖਾਹ ਲੱਗੀ ਹੁਣ ਤੂੰ ਕਾਹਦਾ ਪੁੱਛਿਆ ਵਾ ਐਨਕ ਦੇ ਸ਼ੀਸ਼ੇ ਦਾ ਹਾਂ 86 ਚ ਹੁਣ ਸ਼ੁਰੂ ਹੋਇਆ ਮੈਂ 3.5 ਰੁਪਏ ਮੇਰੀ ਤਨਖਾਹ ਲੱਗੀ ਵੀ ਮੈਂ ਕਿੰਨੀ ਕੁ ਮਿਹਨਤ ਕੀਤੀ ਹੋਊਗੀ ਕਿ 91 ਦੇ ਵਿੱਚ ਮੇਰੀ 280 ਰੁਪਏ ਤਨਖਾਹ ਸੀ ਠੀਕ ਬੜੀ ਮਿਹਨਤ ਕੀਤੀ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਕਰਦਿਆਂ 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 ਫਿਰ ਮੈਂ ਆਪਣਾ ਕੰਮ ਕੀਤਾ ਮਾਲਕ ਨੇ ਪੈਨਸ਼ਨ ਲਾਈ ਫਿਰ 5,000 10,000 20,000 ਜਦੋਂ ਮੈਂ ਛੱਡਿਆ 2006-07 'ਚ ਮੁਲਾਜ਼ਮਤ 86 ਦੀ ਕੀਤੀ 96-6 20 ਸਾਲ ਬਾਅਦ ਛੱਡੀ ਉਹਨਾਂ ਨੇ ਮੈਨੂੰ ਮੋਟਰਸਾਈਕਲ ਦਿੱਤੀ ਨਾਲ 2,00,000 ਰੁਪਈਆ ਦਿੱਤਾ ਨਾਲ ਮੇਰੀਆਂ ਧੀਆਂ ਜਿਹੜੀਆਂ ਸੀ ਮੈਂ ਵਿਆਹੀਆਂ ਉਹਦੇ 'ਚ ਉਹਨਾਂ ਨੇ ਪੂਰਾ ਸਾਥ ਦਿੱਤਾ ਇਹ ਹੁੰਦਾ ਕਿਤੇ ਚੰਗੀ ਜਗ੍ਹਾ 'ਤੇ ਕੰਮ ਕਰਨਾ ਅਤੇ ਹੁਣ ਸਕੂਨ ਅੱਲਾ ਦਾ 10-15,000 ਮਹੀਨੇ ਦਾ ਹਾਲੇ ਵੀ ਭੇਜ ਦਿੰਦੇ 2023 ਆ ਗਿਆ ਅਤੇ ਵੇਖ ਲਾ ਹਾਲੇ ਵੀ ਮੈਂ ਬਾਬੇ ਨੂੰ ਕਹਿ ਵੀ ਕੁਛ ਨੀ ਸਕਦੇ ਤੁਸੀਂ ਐਸੇ ਐਸੇ ਕਰੈਕਟਰ ਹੁੰਦੇ ਇਹਦਾ ਇੱਕ ਚਾਚਾ ਵਾ ਅੱਲਾ ਦੀ ਕਸਮ ਮੈਂ ਤੈਨੂੰ ਦੱਸਦਾ ਬਈ ਤੁਸੀਂ ਸਿਰਫ ਜਾ ਕੇ ਨਾ ਉਹਨੇ ਨਹੀਂ ਵੇਖਣਾ ਵੀ ਇਹ ਗੱਲ ਸੱਚ ਆ ਕਿ ਨਹੀਂ ਐਡਾ ਵੱਡਾ ਪੀ ਟੀ ਆਈ ਦਾ ਇਮਰਾਨ ਖਾਨ ਦਾ ਉਹ ਦੀਵਾਨਾ ਵਾ ਤੂੰ ਜਾ ਕੇ ਸਿਰਫ ਇਹ ਕਹਿਣਾ ਕਿ ਚਾਚਾ ਉਹ ਬੰਦਾ ਨਹੀਂ ਬੈਠਾ ਉਹਨੇ ਇਮਰਾਨ ਖਾਨ ਨੂੰ ਗਾਲ ਕੱਢੀ ਉਹਨੇ ਚਾਚੇ ਨੇ ਨਹੀਂ ਵੇਖਣਾ ਵੀ ਸਹੀ ਆ ਗਲਤ ਆ ਚਾਚੇ ਨੇ ਜਾ ਕੇ ਤਖਤੇ ਉਲਟਾ ਦੇਣੇ ਨੇ ਤਸਦੀਕ ਨਹੀਂ ਕਰਨੀ ਉਹਨੇ ਜਾਂਦਿਆਂ ਹੀ ਨਵਾਜ਼ ਸ਼ਰੀਫ ਨੂੰ ਗਾਲਾਂ ਉਹਨੇ ਜਾਂਦਿਆਂ ਹੀ ਸ਼ਬਾਜ਼ ਸ਼ਰੀਫ ਨੂੰ ਗਾਲਾਂ ਉਹ ਬੰਦਾ ਕਹਿੰਦਾ ਭਾਈ ਮੈਂ ਕਿਹਾ ਕੀ ਇਹਨੂੰ ਉਹਨੇ ਮੌਕਾ ਹੀ ਨਹੀਂ ਦੇਣਾ ਬਟ ਇਹ ਬਹੁਤ ਹਰਾਮੀ ਪਣਾਉਦਣਾ ਕਰਦੇ ਚਾਚੇ ਦੇ ਉਹ ਫੁਆਦ ਦੇ ਮਗਰ ਪਵਾਤਾ ਇੱਕ ਦਿਨ ਫਾਦੀ ਦੇ ਫੁਆਦ ਦੇ ਮਗਰ ਉਹ ਬੈਠਾ ਇਹਨੇ ਕਹਿਤਾ ਚਾਚਾ ਇਮਰਾਨ ਖਾਨ ਨੂੰ ਗਾਲਾਂ ਕੱਢਣ ਦਿਆ ਉਹਨੇ ਉਹਦੇ ਕਿੱਥੋਂ ਖਾਨਦਾਨ ਪੁਣਿਆ ਉਹਦਾ ਸਾਰਾ ਉਹਨੂੰ ਫੁਆਦ ਨੂੰ ਇਹ ਵੀ ਪਤਾ ਕਿ ਫੈਸਲ ਦਾ ਚਾਚਾ ਯਾਰ ਬਜ਼ੁਰਗਾਂ ਨੂੰ ਕਹੇ ਉਹਨੂੰ ਪਤਾ ਕਿਸੇ ਫਲਾਣੇ ਦੇ ਪੁੱਤਰਾ ਫਲਾਣੇ ਦੇ ਪੁੱਤਰਾ ਤੂੰ ਮੇਰੇ ਤੋਂ ਲੜੇ ਮਾਰਦਾ ਤਾ ਉਹ ਜਾਵੇ ਉਹ ਜਾਨ ਨਾ ਛੱਡੇ ਚਾਚਾ ਉਹਦੀ ਉਹ ਡੰਡਾ ਚੁੱਕ ਲਿਆ ਡੰਡਾ ਫੜ ਲੈਣਾ ਵੈਸੇ ਫਵਾਦ ਨਾਲ ਤੇ ਹੋਣਾ ਵੀ ਚਾਹੀਦੀ ਸੀ ਥੋੜੀ ਜੀ ਪਤਾ ਨਹੀਂ ਉਹ ਕਿੱਥੇ ਭਾਈ ਰਹਿੰਦਾ ਖੈਰ ਅੱਛਾ ਇਹਦਾ ਇੱਕ ਹੋਰ ਚਾਚਾ ਵਾ ਉਹ ਕਿਤੇ ਲਾਹੌਰ ਰਹਿੰਦਾ ਉਹ ਲਾਹੌਰ ਰਹਿੰਦਾ ਉਹਦੇ ਕੋਲ ਵੀ ਭਾਈ ਪੈਸੇ ਉਹਨੇ ਤੈਨੂੰ ਦੇ ਦਿੱਤੇ ਨਾ ਮੈਨੂੰ ਉਹਨੇ 500 ਰੁਪਈਆ ਦਿੱਤਾ ਉਹ ਰੱਖ ਲੈ ਪਾਗਲਾ ਮੈਂ ਕਰ ਲਈ ਖਾ ਕੇ ਨਹੀਂ ਗਿਆ ਚੱਲ ਕੁਛ ਰਸਤੇ ਚੋਂ ਖਾ ਲਈ ਅਤੇ ਉਹ ਮੈਂ ਰੱਖ ਲਿਆ ਮੇਰੇ ਕੋਲ ਭੁੱਲੋ ਕਿ ਮੈਂ ਰੱਖ ਲਿਆ ਫਰੀ ਹੁਣ ਉਹ ਆਇਆ ਮੇਰੇ ਕੋਲ ਯਾਰ ਪੈਸੇ ਦੇ ਥੋੜ੍ਹੇ ਜਿਹੇ ਮੈਂ ਨਹੀਂ ਆ ਮੈਂ ਤਾਂ ਨਹੀਂ ਮਨਾ ਕੀਤਾ ਤੈਨੂੰ ਮੈਂ ਤਾਂ ਆਪ ਕੱਢ ਕੇ ਦਿੰਦਾ ਹੁੰਦਾ ਤੈਨੂੰ ਯਾਦ ਕਰ ਉਧਰੋਂ ਆਇਆ ਮੈਂ ਅੱਛਾ ਚਾਚੇ ਮੈਂ ਕੱਢ ਕੇ ਦਿੱਤੇ ਫਿਰ 70,000 ਵਾਰੀ ਮੇਰੇ ਕੋਲ ਲੈ ਗਏ ਜੀ ਪੈਸੇ ਅਤੇ ਇੱਕ ਮੇਰਾ ਹੋਰ ਹੈਗਾ ਵਾ ਹੈ ਸਾਡੇ ਆਪਣੇ ਹੀ ਹੁੰਦੇ ਪਤਾ ਨਹੀਂ ਮਾਣ ਦੇ ਨਾਲ ਹੀ ਕਹਿੰਦੇ ਹੈਗੇ ਨੇ ਉਹਨੂੰ ਉਹਨੇ ਫੋਨ 'ਤੇ ਕਹਿਣਾ ਸਲਾਮ ਲਿਓ ਯਾਰ ਫਿਰ ਥੋੜ੍ਹੇ ਪੈਸੇ ਦੇ ਮੈਨੂੰ ਮੈਂ ਕਹਿੰਦਾ ਪਾ ਨਹੀਂ ਨਹੀਂ ਐਸ਼ਟ ਐਤਕੀ ਗੁੰਜਾਇਸ਼ ਨਹੀਂ ਹੈ ਤੁਹਾਡੇ ਕੋਲ ਜ਼ਿੰਦਗੀ 'ਚ ਕਦੇ ਹੋਈ ਵੀ ਹੈ ਗੁੰਜਾਇਸ਼ ਰਹਿ ਗਿਆ ਯਾਰ ਫਰੀਦ ਆਹ ਤੇ ਬੜਾ ਇੰਟਰਸਟਡ ਜੇ ਆ ਕੰਮ ਉਸਤਾਦ ਜੀ ਉਹ ਬੰਦੇ ਨੇ ਮੇਰੀ ਜਿਹੜੀ ਮਾਂ ਭੈਣ ਇੱਕ ਕੀਤੀ ਉਹਨੇ ਮੈਨੂੰ ਕਿਹਾ ਫੈਸਲੇ ਯਾਰ 5,000 ਰੁਪਈਆ ਦੇ ਦੇ ਲਾਸਟ ਸੀ ਮੰਥ ਦੀ ਸੈਲਰੀ ਵੀ ਨਹੀਂ ਸੀ ਆਈ ਮੈਂ ਕਿਹਾ ਭਾਜੀ ਨਹੀਂ ਹੈ ਪੈਸੇ ਲੱਖ ਦੀ ਲਾਹਨਤ ਤੁਹਾਡੇ ਕੰਮ ਤੇ ਤੁਹਾਡੀਆਂ ਡਰੈਸਿੰਗਾਂ ਵੇਖ ਲਓ ਆਪਣੀਆਂ ਹੈ ਟਾਈਆਂ ਲਾਈਆਂ ਤੇ ਆਹ ਕਰਦੇ ਪਏ ਉਹ ਕਰਦੇ ਪਏ ਉਹ ਚੰਗਾ ਖਾ ਵੀ ਲਾਹਨਤ ਤੁਹਾਡੇ ਕੋਲ ਇੰਨੀ ਤਫੀਕ ਨਹੀਂ ਆ ਡੁੱਬ ਕੇ ਮਰ ਜਾਓ ਤੇ ਯੇ ਉਹ ਫਲਾਂ ਟਮਕਾਂ ਯਾਰ ਮੈਂ ਤਾਂ ਮੈਨੂੰ ਹੈ ਨਾ ਉਹਨੇ ਮੇਰੀ ਇੰਨੀ ਕੁ ਬਿਸਤੀ ਕੀਤੀ ਟੀਵੀਆਂ 'ਤੇ ਕਰਦੇ ਆ ਮੁੰਡੇ ਆ ਟੀਵੀਆਂ 'ਤੇ ਚੈਨਲਾਂ 'ਤੇ ਆ ਰਹੇ ਆ ਵਾ ਯੇ ਉਹ ਫਲਾਂ ਟਮਕਾਂ ਅਤੇ 5,000 ਦੀ ਤਫੀਕ ਨਹੀਂ ਡੁੱਬ ਕੇ ਯਾਰ ਯਾਰ ਹੁਣ ਗਿਲਤੀ ਮੈਨੂੰ ਮੈਂ ਆਪਣੇ ਆਪ ਨੂੰ ਲੱਗਾ ਵੀ ਯਾਰ ਮੈਂ ਦੇਣ ਵਾਲਾ ਰੋਂਗ ਆ ਕਿਉਂ ਲੈਣ ਵਾਲਾ ਰੋਂਗ ਉਹਨੇ ਸਾਨੂੰ ਰੋਂਗ ਕਰਤਾ ਲੈਣ ਦੇਣ ਦੇ ਬੜੇ ਬੜੇ ਪਚੀਦਾ ਮਾਮਲੇ ਹੁੰਦੇ ਮੇਰਾ ਇੱਕ ਚਾਚਾ ਤੇ ਉਹ ਨਾ ਮਤਲਬ ਉਹ ਕਿਤੇ ਪੁਰਾਣਾ ਵਪਾਰੀ ਸੀ ਨਾ ਮੱਝਾਂ ਮੱਦੀ ਲਈ ਵਿੱਚ ਹੀ ਕਰਦਾ ਸੀ ਤੇ ਉਹਨੇ ਹੁਣ ਗੱਲ ਅਸੀਂ ਸੁਣਾਉਣੀ ਮੈਂ ਕਹਿੰਦਾ ਕਰਾਚੀ ਜਾਂਦੇ ਸੀ ਨਾ ਤੇ ਪੈਸੇ ਕਹਿੰਦਾ 5-5 ਲੱਖ ਰੁਪਇਆ ਜੇਬ 'ਚ ਹੁੰਦਾ ਸੀ ਤੇ ਹੁਣ ਇਹ ਗੱਲ ਉਹਦੀ ਫਾਈਨਲ ਵੀ 5-5 ਲੱਖ ਰੁਪਇਆ ਜੇਬ 'ਚ ਹੁੰਦਾ ਸੀ ਤੇ ਅਸੀਂ ਕਹਿੰਦਾ ਫਿਰ ਉਹ ਆਹ ਨਹੀਂ ਜਿਹੜੀ ਸਾਹਮਣੇ ਹੁਣ ਲੱਗੀ ਵੀਡੀਓ ਤੇ ਉਹਦੇ 'ਚ ਹਿਨਾ ਸ਼ਹੀਨ ਸਾਹਿਬ ਨੱਚਣ ਡੀ ਜਾਂਦੇ ਹੁਣ ਵੇਖ ਕੇ ਕਹਿੰਦਾ ਆਹ ਨੀ ਜਿਹੜੀ ਖਨਾ ਸ਼ਹੀਨ ਉਹਦਾ ਨਾਂ ਲਿਖਿਆ ਹਿਨਾ ਸ਼ਹੀਨ
ਖਾਣਾ ਸ਼ਹੀਰੀਏ ਦਾ ਬੜਾ ਮਜਰਾ ਵੇਖਿਆ ਪੰਜ ਪੰਜ ਲੱਖ ਰੁਪਈਆ ਦਾ ਜਨਾ ਫਿਰ ਯਾਰ ਅੱਲਾ ਜਨਤਾ ਹੀ ਘਰ ਦੇ ਫਰੀਦ ਮੇਰੇ ਅੱਬੂ ਫੋਤ ਹੋ ਗਏ ਉਹਨਾਂ ਉਸਤਾਦ ਜੀ ਉਹ ਮੇਰੇ ਅੱਬੂ ਦਾ ਦੋਸਤ ਸੀਗਾ ਡਾਕਟਰ ਨਜ਼ੀਰ ਉਹਨਾਂ ਨੇ ਕਹਿਣਾ ਭਾਈ ਨਹੀਂ ਤੂੰ ਬਹੁਤ ਚੰਗਾ ਰਹਿ ਗਿਆ ਯਾਰ ਟਾਈਮ ਨਾਲ ਹੀ ਯਾਨੀ ਕਿ ਸ਼ਾਦੀ ਕਰਕੇ ਤੂੰ ਸਿਰ ਦਾ ਬੋਝ ਹੌਲਾ ਕਰਤਾ ਅਤੇ ਅੱਬੂ ਨੇ ਨਾ ਉਹਨੂੰ ਗਾਲਾਂ ਕੱਢਣੀਆਂ ਕਿਹੜਾ ਬੋਝ ਹੌਲਾ ਅੱਗੇ ਚਾਰ ਸੀ ਮੇਰੀਆਂ ਧੀਆਂ ਸਾਰੇ ਜਵਾਈ ਦੇ ਇੱਥੇ ਰਹਿੰਦੇ ਹਫ਼ਤਾ ਇੱਥੇ ਰਹਿੰਦੇ ਦੋ ਦਿਨ ਆਪਣੇ ਘਰ ਬੜੇ ਹੀ ਰਹਿੰਦੇ ਇੱਧਰ ਉਹ ਯਾਰ ਮੈਂ ਸ਼ਾਦੀ ਕਰਦੀ ਆਪਣੇ ਘਰ ਜੋ ਸਵੇਰੇ ਮਿਲਣ ਆਓ ਹਫ਼ਤੇ ਬਾਅਦ ਬੜੇ ਹੀ ਰਹਿੰਦੇ ਬੋਝ ਤੇ ਮੈਂ ਪਾਇਆ ਅੱਛਾ ਕਈਆਂ ਨੂੰ ਹੁੰਦੀ ਹੈ ਫਰੀਖਾ ਇਹ ਘਰਾਂ ਦੇ ਵਿੱਚ ਬੜੇ ਸਾਡੇ ਪੰਜਾਬ ਦੇ ਵਿੱਚ ਬੜੇ ਬੜੇ ਮਜ਼ੇਦਾਰ ਸਟੋਰੀਆਂ ਨੇ ਕਸਮੇ ਯਾਰ ਵੈਸੇ ਵੈਸੇ ਉਹ ਚਾਚੇ ਦੀ ਮੈਂ ਗੱਲ ਦੱਸਣ ਉਹ ਕਹਿੰਦਾ ਮੈਂ ਨਦੀਮ ਤੇ ਸ਼ਬਨਮ ਦੇ ਵਿਆਹ ਤੇ ਗਿਆ ਨੀਲੀ ਤੇ ਮਰਦੇ ਨੇ ਨੀਲੀ ਦੀ ਫਿਲਮ ਲੱਗੀ ਹੈ ਇੱਕ ਵਾਰੀ ਫਿਲਮ ਵੇਖ ਲਈ ਹੈ ਅਗਲੀ ਵਾਰੀ ਸਿਰਫ ਜਾਣਾ ਜਿੱਥੇ ਨੀਲੀ ਦੇ ਸ਼ਾਟ ਲੈਣ ਉਹ ਵੇਖ ਕੇ ਆ ਜਾਣੇ ਮੈਂ ਕਸਮ ਵਾਲੀ ਗੱਲ ਕਰ ਰਿਹਾ ਕਈਆਂ ਲੋਕਾਂ ਨੂੰ ਨਹੀਂ ਪਤਾ ਨੀਲੀ ਕੌਣ ਨੀਲੀ ਆਰਟਿਸਟ ਹੀ ਫਿਲਮ ਸਟਾਰ ਨੀਲੀ ਜਵੇ ਸ਼ੇਖ ਨੀਲੀ ਜਾਂ ਕੋਈ ਵੀ ਅੰਦਰ ਲਾ ਲਓ ਜਾਂ ਕੋਈ ਵੀ ਐਸੇ ਐਸੇ ਕਰੈਕਟਰ ਹੋਏ ਨੇ ਕਿ ਉਹਨਾਂ ਨੇ ਦੇਖਿਆ ਕਿ ਗਾਣੇ ਦੇ ਟਾਈਮ ਗਏ ਨੇ ਟਿਕਟ ਪੂਰੀ ਦਿੱਤੀ ਹੈ ਗਾਣਾ ਸੁਣ ਕੇ ਤੂੰ ਜੇ ਮੇਰੇ ਹਮੇਸ਼ਾ ਕੋਲ ਰਵੇਂ ਅੰਜਮਨ ਦਾ ਗਾਣਾ ਸੁਣ ਕੇ ਤਾਂ ਵਾਪਸ ਆ ਗਏ ਉਹ ਰੋਜ਼ ਆ ਰਹੇ ਨੇ ਤਿੰਨੇ ਤਿੰਨੇ ਸ਼ੋਅ 'ਚ ਸਿਰਫ ਅੰਜਮਨ ਦਿਮਾਗ 'ਚ ਅੰਜਮਨ ਲੈ ਕੇ ਫਿਰ ਰਹੇ ਨੇ ਐਸੇ ਐਸੇ ਸ਼ਦਾਈ ਬਾਬੇ ਹੋਏ ਨੇ ਕਸਮ ਸ਼ਦਾਈ ਮੇਰੇ ਚਾਚੇ ਨੇ ਨਾ ਬਾਜ਼ੂ 'ਤੇ ਨਾਮ ਲਿਖਾਇਆ ਸੀ ਦੁਰਦਾਨਾ ਰਹਿਮਾਨ ਦਾ ਹਾਂ ਦੁਰਦਾਨਾ ਰਹਿਮਾਨ ਨਾਮ ਲਿਖਾਇਆ ਸੀ ਖੰਜਰ ਦੇ ਨਾਲ ਉਹਨੇ ਲਿਖਿਆ ਸੀ ਬੜਾ ਯਾਨੀ ਕਿ ਹਜੇ ਵੀ ਉਹਦੀ ਬੱਚਿਆਂ ਦੇ ਨਾਂ ਰੱਖ ਲੈਂਦੇ ਨੇ ਦੁਰਦਾਨਾ ਰਹਿਮਾਨ ਜ਼ੁਲਫਕਾਰ ਭੱਟੋ ਸਾਹਿਬ ਜਿਹੜੇ ਨੇ ਇਹਨਾਂ ਦੀ ਵਜ੍ਹਾ ਤੋਂ ਬੜੇ ਨਾਮ ਨੇ ਭੱਟੋ ਅੱਛਾ ਫਿਰ ਉਸ ਤੋਂ ਬਾਅਦ ਸਦਰ ਯੂਬ ਦਾ ਬੜਿਆਂ ਨੇ ਨਾਂ ਰੱਖਿਆ ਯੂਬ ਬੜਾ ਨਾਂ ਰੱਖਿਆ ਮਤਲਬ ਇੱਦਾਂ ਲੋਕੀ ਰੱਖ ਦਿੰਦੇ ਨੇ ਨਾਮ ਸ਼ਾਹ ਫੈਸਲ ਤੋਂ ਮੇਰਾ ਨਾਮ ਹੈ ਫੈਸਲ ਕਿੱਥੋਂ ਸ਼ਾਹ ਫੈਸਲ ਉਹ ਜਾ ਫੈਸਲ ਉਹ ਉਹਦੀ ਵਿਚਾਰੇ ਦੀ ਖੁਆਇਸ਼ ਹੈ ਅੱਲਾ ਕਰੇ ਮੈਂ ਸ਼ਾਇਦ ਪੂਰੀ ਕਰਾਂ ਉਸਤਾਦ ਜੀ ਨੂੰ ਕਹਿ ਕੇ ਕਹਿੰਦਾ ਜੀ ਮੈਂ ਦੁਰਦਾਨਾ ਰਹਿਮਾਨ ਮੈਡਮ ਨੂੰ ਮਿਲਣਾ ਉਸਤਾਦ ਜੀ ਉਹ ਜਦੋਂ ਸਹੀ ਸੀ ਨਾ ਯੰਗ ਉਦੋਂ ਵੀ ਉਹ ਕਿਤੇ ਸ਼ੂਟਿੰਗ ਸ਼ਾਟਿੰਗ 'ਤੇ ਗਿਆ ਅਤੇ ਬਾਰਿਸ਼ ਸਟੂਡੀਓ ਗਿਆ ਅਤੇ ਉਹ ਗੇਟ 'ਤੇ ਮਰਨੇ ਨਹੀਂ ਦਿੱਤਾ ਕਹਿੰਦਾ ਇੱਕ ਮਿੰਟ ਰਿਹਾ ਸਿਰ ਵਹਿ ਦੁਖਾੜੀ ਜਾ ਕੇ ਬਾਅਦ ਮੈਂ ਆ ਜਾਣਾ ਉਹ ਕਹਿੰਦਾ ਚੱਲ ਚੱਲ ਜਾ ਉਸ ਵਿਚਾਰੇ ਨੂੰ ਵੜਨ ਨਹੀਂ ਦਿੱਤਾ ਦੁਰਦਾਨਾ ਰਹਿਮਾਨ ਤੱਕ ਪਹੁੰਚਣ ਹੀ ਨਹੀਂ ਦਿੱਤਾ ਮੈਡਮ ਦਾ ਵਾਪਸ ਆ ਕੇ ਦਿਲ ਕਰੇ ਖਰੋਚ ਰਿਹਾ ਬੇਵਫਾਈ ਹੋ ਗਈ ਸਾਰੇ ਘਰ ਦੇ ਵਿੱਚ ਨਾ ਤੇ ਸਜਾਜਾ ਨੇ ਟੀਮ ਬਣੇ ਹਾਂਜੀ ਆਪਸ ਚ ਕਹਿੰਦੀ ਸਾਡੀ ਅੰਮੀ ਜਿਹੜੀ ਸਜਾਜਾ ਨੀ ਮੁਹੰਮਦ ਹੁਸੈਨ ਉਹਦਾ ਨਾਮ ਸੀ ਏਡੀ ਏਡੀ ਦਾੜੀ ਉਹਨਾਂ ਦੀ ਉਸਤਾਦ ਜੀ ਉਹ ਆ ਗਿਆ ਤਕਰੀਬਨ ਡੇਢ ਕੁ ਵਜੇ ਨਾਲ ਘਰ ਆਇਆ ਤੇ ਖੜਕਾਇਆ ਦਰਵਾਜ਼ਾ ਫੈਸਲ ਭਾਈ ਘਰ ਹੈਗੇ ਨੇ ਨਾਲ ਉਹਨਾਂ ਦੀ ਸਿਸਟਰ ਸੀਗੀ ਉਹ ਕਹਿੰਦਾ ਯਾਰ ਟਾਈਮ ਵੇਖਿਆ ਯਾਰ ਤੂੰ ਗਿਆ ਨੀ ਦਫ਼ਤਰ ਮੈਂ ਕੋਈ ਯਾਰ ਆ ਕੌਣ ਦਫ਼ਤਰ ਨੀ ਗਿਆ ਤੂੰ ਮੈਂ ਕਿਹਾ ਭਾਜੀ ਕੀ ਹੋਇਆ ਉਹ ਫਰੀਦ ਵੱਲ ਚਲੀਏ ਮੈਂ ਕਿਹਾ ਬਾਬੀ ਦੱਸੋ ਸੀ ਕੀ ਹੋਇਆ ਯਾਰ ਫਿਰ ਜਾਨੀ ਸਾਹਿਬ ਨੇ ਤੁਹਾਨੂੰ ਬੋਲਣਾ ਟਾਈਮ ਨਾਲ ਦਫ਼ਤਰ ਜਾਓ ਯਾਰ ਫਰੀਦ ਨੂੰ ਵੀ ਬੁਲਾਓ ਉਹਨਾਂ ਨੂੰ ਅਸੀਂ ਕਹੀਏ ਕਿ ਟਾਈਮ ਨਾਲ ਦਫ਼ਤਰ ਜਾਇਆ ਕਰੋ ਜਾਨੀ ਸਾਹਿਬ ਬੋਲਦੇ ਤੁਹਾਨੂੰ ਬਜ਼ੁਰਗ ਨੀ ਯੰਗ ਆ ਦਾੜੀ ਰੱਖੀ ਤੇ ਬੱਚਿਆਂ ਨੂੰ ਸਿਰਫ ਉਹ ਪੜਾਉਂਦਾ ਵੀ ਤੇ ਪ੍ਰੋਗਰਾਮ ਸਿਰਫ ਸਾਡੇ ਵਿਖਾਉਂਦਾ ਕਹਿੰਦਾ ਜਾਨੀ ਸਾਹਿਬ ਦਾ ਪ੍ਰੋਗਰਾਮ ਯਾਨੀ ਮੁਹੱਬਤ ਇਹ ਵਾ ਲੋਕਾਂ ਦੀ ਵੀ ਉਹਨਾਂ ਨੂੰ ਇਹ ਲੱਗਦਾ ਵੀ ਜਿਹੜਾ ਫਰੀਦ ਤੇ ਫੈਸਲ ਲੇਟ ਆਉਂਦੇ ਨਾ ਤੇ ਪ੍ਰੋਗਰਾਮ ਲੇਟ ਹੁੰਦੇ ਇਸ ਲਈ ਨਹੀਂ ਅਪਲੋਡ ਹੁੰਦੇ ਲੇਕਿਨ ਅਸੀਂ ਸੁਬਾ ਮੈਂ ਤੇ ਉਹਨਾਂ ਦੇ ਘਰ ਪਹੁੰਚਦੇ ਯਾਰ ਜਾਓ ਪ੍ਰੋਗਰਾਮ ਯਾਰ ਭਾਈ ਕੈਸੇ ਮੈਸੇਜ ਕਿਹੜੇ ਲੋਕ ਆ ਕਰਦੇ ਉਸਤਾਦ ਜੀ ਸਾਨੂੰ ਇਹ ਲੋਕ ਮਿਲੇ ਵੀ ਯਾਰ ਹਾਲੇ ਜਿਹੜੀ ਥੋੜੇ ਦਿਨ ਵੀਡੀਓ ਇੱਕ ਚੜ੍ਹਨੀ ਨਾ ਟੀਮ ਤੇ ਜਿਹੜੀ ਸੱਜੀ ਮੁੱਜੀ ਉਦੋਂ ਕਟਾਪੇ ਚੜੇ ਨੇ ਤੁਹਾਨੂੰ ਉਹ ਬਹੁਤ ਮਜ਼ਾ ਚੜ੍ਹੀ ਉਸਤਾਦ ਜੀ ਨਾ ਚੜਾਇਆ ਉਦੋਂ ਜੈਨੂਇਨ ਹੀ ਮੈਂ ਸੈਂਡ ਹੋ ਗਈ ਸੀ ਮੇਰੀ ਉਸਤਾਦ ਜੀ ਨਾ ਚੜਾਇਆ ਨਹੀਂ ਉਹ ਮੈਂ ਇਹਨਾਂ ਨੂੰ ਮੈਂ ਸਾਰਾ ਆਪੇ ਹੀ ਤੁਹਾਨੂੰ ਵੇਖੀ ਸਵੇਰੇ ਸਵੇਰੇ ਰਸ਼ ਲੱਗਣਾ ਤੁਹਾਡੇ ਘਰਾਂ 'ਚ ਰਕਸ਼ਾ ਲੈਣ ਖੁਲਤਣਾ ਆ ਜਾ ਯਾਰ ਮੈਂ ਤੈਨੂੰ ਛੱਡ ਕੇ ਆਉਣਾ
ਆਇਆ ਤੇ ਮੈਂ ਦਫ਼ਤਰ ਛੱਡ ਕੇ ਫਿਰ ਬੱਚੇ ਵੀ ਲੈਣ ਜਾਣੇ ਤੂੰ ਕਹਿੰਦਾ ਤੂੰ ਕੌਣ ਉਹਨੇ ਕਹਿੰਦਾ ਜਿਹੜਾ ਵੀ ਆ ਤੂੰ ਵਿੱਚ ਮੈਂ ਦਫ਼ਤਰ ਛੱਡ ਕੇ ਆਉਣਾ ਯਾਰ ਇੰਜ ਦੇ ਵੀ ਸਾਦੇ ਹੁੰਦੇ ਅੱਲਾ ਦੀ ਕਸਮ ਸਾਦੇ ਲੋਕ ਹੁੰਦੇ ਸਾਜੀ ਮੈਂ ਕਹਿੰਦਾ ਪਲੇ ਕਰ ਰਿਹਾ ਸਟੇਜ ਡਰਾਮਾ ਕਰ ਰਿਹਾ ਤੇ ਮੈਂ ਨਾ ਸਿਚੁਏਸ਼ਨ ਕੀ ਸੀ ਕਿ ਮੈਂ ਬਾਪ ਬਣਿਆ ਵਾਂ ਤੇ ਚਾਰ ਮੇਰੇ ਬੇਟੇ ਨੇ ਤੇ ਚੋਰ ਆ ਜਾਂਦਾ ਰਾਤ ਨੂੰ ਚੋਰ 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 ਇਹ ਯਾਨੀ ਕਿ ਸਿਚੁਏਸ਼ਨ ਹੈਗੀ ਹੈ ਤੇ ਖੱਪ ਪੈਂਦੀ ਹੈ ਮਿਡ ਲਾਈਟ ਏ ਚੋਰ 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 ਤੇ ਮੇਰਾ ਪੁੱਤਰ ਆਉਂਦਾ ਸ਼ਹਿਜ਼ਾਦ ਬਣਿਆ ਹੁੰਦਾ ਤੇ ਰਾਈ ਬਾਈ ਫੋਤ ਹੋ ਗਿਆ ਅੱਲਾ ਜਾਂਦਾ ਜੀ ਘਰ ਸਾਜੀ ਉਹ ਮੇਰੇ 'ਤੇ ਕੱਪੜਾ ਪਾਉਂਦੇ ਨੇ ਤੇ ਕੁਟਾਪਾ ਸ਼ੁਰੂ ਕਰ ਦਿੰਦੇ ਨੇ ਚੋਰ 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 ਤੇ ਮੈਂ ਥੱਲੋਂ ਚੀਕ ਮਾਰਦਾ ਤੇ ਅੱਲਾ ਵਾਹਦ ਦੀ ਕਸਮ ਫਰੀਦ ਹਾਲ ਦੇ ਵਿੱਚ ਇੱਕ ਕਰੈਕਟਰ ਕੀ ਕਹਿਣ ਡਿਆ ਓਏ ਤੁਹਾਡਾ ਪਿਓ ਜੇ ਓਏ ਤੁਹਾਡਾ ਪਿਓ ਜੇ ਓਏ ਤੁਹਾਡਾ ਪਿਓ ਜੇ ਓਏ ਤੁਹਾਡਾ ਪਿਓ ਜੇ ਯਾਨੀ ਉਹਨਾਂ ਨੂੰ ਦੱਸ ਰਿਹਾ ਕਿ ਚੋਰ ਨਹੀਂ ਤੁਹਾਡਾ ਪਿਓ ਆ ਹਾਲ ਚ ਉਹਨਾਂ ਨੂੰ ਦੱਸ ਰਿਹਾ ਓਏ ਤੁਹਾਡਾ ਪਿਓ ਤੇ ਫਰੀਦ ਉਹ ਹੁਣ ਅੱਗੇ ਤੱਕ ਆ ਗਿਆ ਸਟੇਜ ਦੇ ਅੱਗੇ ਤੱਕ ਉਹਨੂੰ ਗਾਰਡਰਾਂ ਨੇ ਫੜਿਆ ਤੇ ਉਹ ਚੀਕਣ ਡਿਆ ਉਹ ਪਿਓ ਲੈਟਰ ਜਿਹੜੀ ਕਿ ਹੋਰ ਹੁਣ ਹੋਈਆਂ ਤੇ ਯਾਰ ਸਾਨੂੰ ਸਿਚੁਏਸ਼ਨ ਭੁੱਲ ਕੇ ਹਾਸੇ ਚੜ ਗਏ ਯਾਰ ਸਾਡੀ ਕੌਮ ਜਜ਼ਬਾਤੀ ਵੀ ਹੈ ਮੁਹੱਬਤ ਵੀ ਇੰਨੀ ਅਸੀਂ ਹੁਣ ਉਸਤਾਦ ਜੀ ਨਾਲ ਸਮ ਟਾਈਮ ਅਸੀਂ ਸ਼ੁਗਲ ਮੇਲਾ ਕਰਦੇ ਕੋਈ ਗੱਲਬਾਤ ਹੋ ਜਾਂਦੀ ਤੇ ਯਾਰ ਮੈਂ ਹੈਰਾਨ ਆ ਔਰ ਮੈਨੂੰ ਖੁਸ਼ੀ ਹੁੰਦੀ ਹੈ ਨਹੀਂ ਕਿ ਮੈਨੂੰ ਲੋਕ ਕ੍ਰਿਟੀਸਾਈਜ਼ ਕਰਦੇ ਕਿ ਯਾਰ ਫਰੀਦ ਫੈਸਲ ਬਦਤਮੀਜ਼ ਕਰ ਰਹੇ ਤੇ ਮੈਂ ਹੈਰਾਨ ਹੁੰਦਾ ਕਿ ਯਾਰ ਏਡੇ ਸਿੱਧੇ ਸਿੰਪਲ ਹੀ ਔਰ ਏਡੇ ਪਿਆਰੇ ਲੋਕ ਨੇ ਕਿ ਉਹ ਸਮਝਦੇ ਕਿ ਜੈਨੂਇਨ ਆਪਸ ਲੜ ਪਏ ਖੁਦਾ ਦੀ ਕਸਮ ਮੈਨੂੰ ਰਾਤੀ ਇੱਕ ਮੈਸੇਜ ਆਇਆ ਥੋੜੇ ਦਿਨ ਪਹਿਲੋਂ ਤੇ ਉਹਨਾਂ ਨੇ ਕਿਹਾ ਯਾਰ ਫੈਸਲ ਭਾਈ ਨੇ ਮਾਜ਼ਰਤ ਕਰ ਲਈ ਯਾਰ ਮੈਂ ਕਿਹਾ ਕਾਹਦੀ ਉਹ ਯਾਰ ਤੁਹਾਡੀ ਲੜਾਈ ਬਹੁਤ ਬੁਰੀ ਯਾਰ ਮੈਂ ਤੁਹਾਨੂੰ ਮੈਸੇਜ ਪੜਾਇਆ ਨੀ ਜਿਹੜਾ ਮੈਂ ਬੰਦੇ ਨੂੰ ਕਿਹਾ ਮੈਂ ਕਿਹਾ ਪਾਏ ਨੇ ਸਕ੍ਰਿਪਟ ਕਹਿੰਦਾ ਏਡਾ ਵੀ ਨੀ ਮੈਂ ਬੱਚਾ ਯਾਰ ਮੈਨੂੰ ਬੜਾ ਔਰ ਮੈਨੂੰ ਭੁੱਲੜੀ ਨੀ ਸਾਰੀ ਜ਼ਿੰਦਗੀ ਤੇ ਐਂਡ ਤੇ ਨਾ ਮੈਂ ਸੀਰੀਅਸ ਹੋ ਗਿਆ ਮੈਂ ਕਿਹਾ ਬਗੈਰ ਤੋਂ ਤੁਹਾਨੂੰ ਪਤਾ ਨੀ ਕਹਿੰਦਾ ਸੋਰੀ ਅੱਬਾ ਜੀ ਮੈਨੂੰ ਪਤਾ ਨੀ ਲੱਗਾ ਕਹਿੰਦਾ ਉਦਾਸ ਹੀ ਕਿਸਮੇ ਮੈਂ ਚਾਚਾ ਕੁੱਤੇ ਵਾਂਗੂ ਭੋਂਕ ਭੋਂਕ ਦੱਸਿਆ ਇਹਨਾਂ ਨੂੰ ਇਹ ਤਾਂ ਪਤਾ ਸੀ ਖੁਦਾ ਦੀ ਰਜ਼ਾ ਦੇ ਨਾਲ ਜਿਹਦੇ ਜਿਹਦੇ ਕੋਲ ਲੈਣੇ ਉਹਨੂੰ ਛੱਡ ਦੇ ਵੇਖਣਾ ਰੱਬ ਕਿੰਨਾ ਰਾਜ਼ੀ ਹੁੰਦਾ ਇਹ ਗੱਲ ਨਾ ਤੂੰ ਉਹਨਾਂ ਨੂੰ ਕਹਿ ਜਿਨ੍ਹਾਂ ਦੇ ਮੈਂ ਦੇਣੇ ਉਸਤਾਦ ਜੀ ਤੁਸੀਂ ਦੇਣੇ ਨੀ ਕਿਸੇ ਦੇ ਲੈਣੇ ਹੀ ਹੋਣੇ ਮੈਂ ਬੜਿਆਂ ਦੇ ਦੇਣੇ ਲੇਕਿਨ ਯਾਰ ਜਿਹਦੇ ਤੁਸੀਂ ਜਿਹਦੇ ਕੋਲ ਲੈਣੇ ਆ ਨਾ ਯਾਰ ਉਹਦੇ ਨਾਲ ਨਰਮੀ ਦਾ ਇਜ਼ਹਾਰ ਕਰੋ ਫਾਰ ਐਗਜ਼ਾਮਪਲ ਉਹਨੇ ਤੁਹਾਡੇ ਨਾਲ 5 ਤਰੀਕ ਦਾ ਅਗਰ ਵਾਅਦਾ ਕੀਤਾ ਨਾ ਉਹਦਾ ਦਿਲ ਕਰੇ ਕੰਮ ਹੀ ਹੋਵੇ ਨਹੀਂ ਉਸਤਾਦ ਜੀ ਆਪਣਾ ਆਪ ਤੁਸੀਂ ਦੇਖਣਾ ਅਗਲੇ ਯਾਰ ਇਹੀ ਤੇ ਰੌਲਾ ਵਾ ਨਾ ਪਤਾ ਨੀ ਨਾ ਲੱਗਦਾ ਕਿ ਕਿਹੜਾ ਸਹੀ ਆ ਤੇ ਕਿਹੜਾ ਉਹਨਾਂ ਤੂੰ ਬਾਜ਼ਾਰ ਜਾਂਦਾ ਵਾ ਰਸਤੇ ਦੇ ਵਿੱਚ ਮੰਗਣਾ ਲਿਆਉਂਦੇ ਨੇ ਤੂੰ ਕਿੱਦਾਂ ਕਹਿ ਸਕਦਾ ਕਿ ਵੀ ਮਤਲਬ ਇੰਜ ਕਰਕੇ ਬਾਂਹ ਹੁੰਦੀ ਉਹਨਾਂ ਦੀ ਅੰਦਰ ਆ ਬਾਂਹ ਅੰਦਰ ਕੀਤੀ ਹੁੰਦੀ ਹੈ ਇੱਥੋਂ ਲਮਕਾਈ ਹੁੰਦੀ ਹੈ ਠੀਕ ਆ ਜੀ ਦੋ ਉਹਨਾਂ ਨੂੰ ਪੈਂਦੀਆਂ ਨੇ ਤੇ ਸੋਹਣੀ ਬਾਂਹ ਮਾਰ ਕੱਢ ਲੈਂਦੇ ਠੀਕ ਆ ਦੂਸਰੀ ਗੱਲ ਇਹ ਆ ਕਿ ਤੂੰ ਦੇਖ ਤਾਂ ਸਹੀ ਕਿ ਤੁਸੀਂ ਕਿਸੇ ਚੌਂਕ 'ਚ ਕਿਸੇ ਜਗ੍ਹਾ 'ਤੇ ਮਾੜੀ ਜਿਹੀ ਬ੍ਰੇਕ ਦਾ ਆਸਰਾ ਕਰਾਓ ਅਤੇ ਠੀਕ ਆ ਇਹ ਨਹੀਂ ਗੱਲ ਹੈਗੀ 10-20 ਦਿਨ ਲੱਗਿਆ ਬੰਦਾ ਮਰ ਨਹੀਂ ਜਾਂਦਾ ਲੇਕਿਨ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਯਾਰ ਇਹ ਹੱਕਦਾਰ ਕੌਣ ਆ ਔਰ ਐਜ਼ ਏ ਪ੍ਰੋਫੈਸ਼ਨ ਇਸ ਫੀਲਡ 'ਚ ਕੌਣ ਆ 95% ਦੇ ਐਜ਼ ਏ ਪ੍ਰੋਫੈਸ਼ਨ ਪ੍ਰੋਫੈਸ਼ਨਲ ਉਹਨਾਂ ਦਾ ਇਹ ਆ ਚੰਗੇ ਭਲੇ ਹੱਟੇ ਘੱਟੇ ਨੇ ਫਿਰ ਉਹਨਾਂ ਦੇ ਟ੍ਰਿਕ ਇਹ ਨੇ ਕਿ ਉਹਨਾਂ ਨੇ ਉੱਥੇ ਸਪੀਡ ਬ੍ਰੇਕਰ ਦੇ ਕੋਲ ਬੈਠੇ ਹੋਣਗੇ ਕਿ ਇੱਥੇ ਬ੍ਰੇਕ ਵੱਜਣੀ ਵੱਜਣੀ ਟੂਲ ਪਲਾਜ਼ੇ ਦੇ ਅੱਗੇ ਖਲੋਤੇ ਹੋਣਗੇ ਕਿ ਇੱਥੋਂ 50 ਦੇ ਕੇ 16 ਵਾਪਸ ਹੋਣੇ 16 ਸਾਡੇ ਨੇ ਟੈਕਨੀਕਲ ਦੇਖਣਾ ਤੂੰ ਟੈਕਨੀਕਲ ਕੀ ਗੇਮ ਆ ਇਹ ਪ੍ਰੋਫੈਸ਼ਨਲ ਸਾਰਾ ਕੰਮ ਆ ਟੈਕਨੀਕਲ ਯੂ ਟਰਨ ਦੇ ਹੋਣਗੇ ਲਾਗੇ ਯਾਨੀ ਉੱਥੇ ਉੱਥੇ ਸਾਇੰਸ ਉਹਨਾਂ ਦੇ ਕਾਰੋਬਾਰ ਦਾ ਇੱਕ ਸਾਇੰਸ ਆ ਪਾਣੇ ਵਿੱਚ ਦੇਖੋ ਨਾ ਤੂੰ ਟੂਲ ਪਲਾਜ਼ਾ ਕ੍ਰਾਸ ਕਰ ਦਰਮਿਆਨ 'ਚ ਖਲੋਤੇ ਹੁੰਦੇ ਨੇ ਤੂੰ ਮਸੀਂ ਗੱਡੀ ਐਂ ਕਰਕੇ ਤੂੰ ਲੈ ਕੇ ਜਾਂਦਾ ਉਹਨਾਂ ਨੂੰ ਇਹ ਵੀ ਨਹੀਂ ਹੁੰਦਾ ਵੀ ਸਾਈਡ 'ਤੇ ਬਹਿ ਜੀ ਉਸਤਾਦ ਜੀ ਉਹਨਾਂ ਦਾ ਆਪਣਾ ਅਮਲ ਹੈ ਤੁਹਾਡਾ ਆਪਣਾ ਅਮਲ ਨਹੀਂ ਆ ਮੇਰੇ ਖਿਆਲ ਨਾਲ ਉਸਤਾਦ ਜੀ ਗਲਤ ਮੇਰੀ ਗੱਲ ਮੈਂ ਵਾ ਨਾ ਨਹੀਂ ਇੱਕ ਬੰਦਾ ਜੋ ਤੈਨੂੰ ਜੋ ਪਤਾ ਵੀ ਨੌਸਰਬਾਜ਼ ਆ ਹਾਂਜੀ ਇਹ ਡਰਾਮੇਬਾਜ਼ ਆ ਇਹ ਗੇੜਾ ਦਿੰਦਾ ਵਾ ਤੇ ਤੂੰ ਉਹਨੂੰ ਗੇੜੇ 'ਚ ਆਈ ਜਾਏਗਾ ਕਿ ਮੇਰਾ ਆਪਣਾ ਫਰਜ਼ ਆ ਉਹਦੇ ਕੋਲ ਬਚੇਗਾ ਨਹੀਂ ਆਈ ਨਹੀਂ ਜਾ ਬਚੇਗਾ ਨਹੀਂ ਉਹਦੇ ਕੋਲ ਉਸਤਾਦ ਜੀ ਜਿਸ ਬੰਦੇ ਨੇ ਹਾਥੀ ਬੁਲਾ ਲਏ ਤੁਹਾਡੇ ਨਹੀਂ ਇਹ ਕੋਈ ਚੱਕਰ ਨਹੀਂ ਗਾ ਉਹਦਾ ਕੰਮ ਹੀ ਇਹ ਬਣ ਗਿਆ ਇੱਕ ਬੰਦੇ ਦਾ ਕੰਮ ਹੀ ਇਹ ਬਣ ਗਿਆ ਹੱਥ ਫਲਾਉਣ ਦਾ ਫਿਰ ਜਿਹੜੇ ਤੁਹਾਨੂੰ ਜਾਣਨ ਵਾਲੇ ਹੈਗੇ ਨੇ ਉਹ ਯਾਰ ਮੈਂ ਆਪਣੀ ਨਹੀਂ ਗੱਲ ਕਰ ਰਿਹਾ ਯਾਰ ਨਹੀਂ ਮੈਂ ਤੁਹਾਨੂੰ ਉਸਤਾਦ ਜੀ ਦੀ ਗੱਲ ਗਲਤ ਸਾਬਤ ਕਰ ਦਿੰਨਾ ਕਰੋ ਕਰੀ ਕਰੀ ਫਰੀਦ ਲਾਜ਼ਮੀ ਕਰੀ ਯਾਰ ਕੋਈ ਨਹੀਂ ਫੈਸਲ ਜਦੋਂ ਆਪਾਂ ਨਾ ਵੀ ਕਰ ਸਕੀਏ ਨਾ ਤੇ ਆਪਾਂ ਠੀਕ ਹੀ ਹੁੰਦੇ ਆ ਅੱਛਾ ਮੈਂ ਇਹ ਗੱਲ ਕਹਿੰਦਾ ਕਿ ਇੱਕ ਸ਼ੇਰ ਹੈ ਨਾ ਕਿ ਜ਼ਰੂਰਤ ਤੋੜ ਦਿੱਤੀ ਹੈ ਖੁਦੀ ਔਰ ਬੇਨਿਆਜ਼ੀ ਕੋ ਨਾ ਹੋਤੀ ਕੋਈ ਮਜਬੂਰੀ ਤੋਂ ਹਰ ਬੰਦਾ ਖੁਦਾ ਹੋਤਾ ਠੀਕ ਹੈ ਇਹ ਦੁਨੀਆ ਦੇ ਇੱਕ ਨਿਜ਼ਾਮ ਆ ਹਰ ਬੰਦੇ ਨਾਲ ਕੰਮ ਜ਼ਰੂਰ ਹੁਣ ਰਫੀ ਸਾਹਿਬ ਦੀ ਤੁਸੀਂ ਗੱਲ ਸੁਣਾਉਂਦੇ ਹੁੰਦੇ ਕਿ ਰਫੀ ਸਾਹਿਬ ਨੇ ਆਪਣੀ ਲਾਈਫ 'ਚ ਐਸੇ ਬਹੁਤ ਸਾਰੇ ਮੌਕੇ ਕਿ ਉਹਨਾਂ ਨੇ ਜਨਾਬ ਰਾਹ ਜਾਂਦਿਆਂ
किसी ने कहा कि रफी साहब ये जूता बहुत खूबसूरत है, कहाँ से लिया? तो उन्हें कहा ला के ना, तो उन्हें अगे रख दिता कि ये आपको पसंद है। हुण मैं तुहानू डेली कहना कि उस्ताद जी तुहानू तुहाडी गड्डी सिटी मैनू बड़ी अच्छी लगती है, तुसीं कदी कहा कि फरीद एला चाबी मोबाइल आईफोन इन्हां दे कोल भावे माड़ा खराब होया वा, तुसीं मैं कह दिंदा, मैं किन्नी वारी कहा उस्ताद जी बहुत प्यारा मोबाइल, इन्हां कदी नहीं सोचिया कि यार फरीद क्यों कहण डिया। मेरे ना अबू पता की करदे हुंदे सी, मेरे अबू दा इक तरीका सी, मेरी पुफियां आंदियां हुंदियां सी ना, ते उन्हें आके ना ते फ्रिज नूं कपड़ा मारी जाना, माशाल्लाह बड़ी सोहणी आ है भाजी मुबारक होवे, ते उहनूं पता लग जांदा भी इहनूं जरूरत आ, उहने कहणा पुत्त लै आ, उहने फ्रिज रखाउणी उहदे घर भेज। जिहड़े दिलां दे हाल तुहाडियां अखां पढ़ लैण ना, असल लोक उह हुंदे एहसासमंद। देखो भाण, गल इह आ, फरीद साहब बड़ी अच्छी गल तुसीं कीती आ, ते गल इह आ कि जिहड़ी तुसीं पहले मिसाल दित्ती ना कि उन्होंने कहा, वो रफ़ी साहब की गल नहीं सी, जिन्ना को मैं काम किया ना अच्छी बाइक को, उन्होंने गल सी, रफ़ी साहब के होर लहरा वाकया ने। तो देखो हूँ जिस बंदे ने कहा, मैं भाई अच्छी नूं कहा कि भाई अच्छी जुत्ती एड्डी सोहनी पाई, मैं बिल्कुल जैनवन कहा, लैन की नीयत ने नहीं किया, उन्होंने एकदम मैंने अगर सरप्राइज दिता, तेन चंकी लगी, मैं क्या आहो, उन्होंने कहा अपनी ला, मैं चप्पल पाई, सुन मैं पिछे हटा, मैं 10 मिनट उत्तर बहस होंगी रही, फिर उन्होंने कहा खबीसा ला, तेन कह नहीं क्या ला अपनी, मेरी टूटी चप्पल उन्होंने पा ली, मैंने कोल्हापुरी पवाती, क्योंकि उन्होंने नहीं सी पता, मैनू भी नहीं सी पता कि इन्होंने इदा करना। तू इरादा तन मैनू कहना वा एक गल, तो मैं तेरा इरादा समझदा वा, डिफरेंस आ, डिफरेंस आ, गल ना डिफरेंस आ, ठीक है ना, जिधर मैं पता होगा ना कि तू लैन की नीयत ना नहीं वैसे ही तारीफ की है, लै उदन भी दे जाते गल कर। बेटे मैं उतो ना 13-12 हज़ार रुपए का सप मंगवाया वा, सप इतो नूरशाह वाली मैं परफ्यूमा बहता है, उन्होंने मैं कहा कि तेन दुध पूरे टाइम सिर मिलेगा, इन्हों हाथ कोई ना लावे, 200 रुपए का योगी मेरे को बोले। अच्छा, रुपया 200 देना ले जान लिया। अच्छा, तुम इस टाइम मेरे को जी स्मेल आ रही, तुम लग रहा कि इंपोर्टेड दसो, अपनी ईमानदारी ना दस्यो है कि नहीं, हूँ गल वेला गल बड़े सही है, सही है, सही मेरे को स्मेल आ रही तुम। हाँ, चवल ना मारी, मतलब अगू छूई मार देनी, छकना चवल ना होता। एक होर मेरा दोस्त है उस्ताद जी नाइजीरिया जी, उन्हें मैं कार्ड नहीं भेजा, ठीक है। एक दिन उस्ताद जी, एक मेरा यार है, कौन है फैसल फरीद, मैंने तो मेरा परफ्यूम तो पूरे एक जर्मनी जी भाई कार्टून भेजे उस्ताद जी, परफ्यूम जापान चक भाजी कार्टून तो अलावा नहीं भेजे, दो कार्टून भेजे परफ्यूम वाह, कैनेडा जी तुम पता मेरे घर की गल है, कैनेडा भी चू बैठे बोदा ला लिया कि एक मेनू आया वा कार्टन, बाकी मेन पता किन्ने परफ्यूम सी साडे, हां उते लिखा सी फरीद साबरी फैसल रामे दानिश बासे सारे लिखे, ठीक है जी, वह मैं सामभ लेने मेरा भी नाम लिखा सारे का, वो तो मैं चिटा ला के ते हुण क्योंकि मैं पता नहीं लगन दिया कि मैं क्या भी गलत ना चला जाए, फिर मैं आप ही रख ले ज्यादती करने वालों चंगा आप रख लो, ठीक है। ਹੁਣ ਉਹਨਾਂ ਨੇ ਸਾਈ ਜੀ ਨੇ ਲੈਟਰ ਮੈਂ ਤੁਹਾਨੂੰ ਗਿਫਟ ਦਿੱਤਾ ਸੀ, ਪਰਫਿਊਮ ਆਇਆ 24 ਪਰਫਿਊਮ ਆਇਆ, ਤੁਹਾਨੂੰ ਲੈਟਰ ਆਇਆ ਯਾਰ, ਕਿਹੜਾ ਮੈਨੂੰ ਪਰਫਿਊਮ ਆਇਆ, ਖੁਦਾ ਦਾ ਉਸਤਾਦ ਜੀ ਤਸਵੀਰ ਦਿਖਾਵਾਂ, ਅੱਛਾ ਚਲੋ ਤਸਵੀਰ ਦਿਖਾ, ਇੱਕ ਪਰਫਿਊਮ ਯਕੀਨ ਕਰ ਪਾਕਿਸਤਾਨੀ 1 ਲੱਖ ਰੁਪਏ ਦਾ ਬਣਦਾ ਵਾ ਯਾਰ, ਤੇ 24 ਆਏ ਇਹਨੂੰ 24 ਲੱਖ ਰੁਪਈਆ ਬਣਦਾ, ਉਹ ਉਹਨਾਂ ਲਈ 24 ਰੁਪਈਏ ਹੀ ਆ, ਉਹ ਉਹਨਾਂ ਲਈ 24 ਰੁਪਈਏ ਆ, ਅੱਛਾ 24 ਲੱਖ ਰੁਪਈਆ ਬਣਦਾ,
कसम नहीं खानी, चलो वैसे ही दस देना, कल इहदा पूरा 2.5 मरले का मकान मैनू कहिंदा साह जी 6 लाख रुपए का मालक ने दे देना। 6 लाख का मालक, क्योंकि रेलवे कलोनी है ना, रेलवे की प्रॉपर्टी है, मतलब वो 6 लाख च 10 लाख च लभ जांदा, क्योंकि तुहाडी मलकीयत नहीं, तुसीं सिर्फ रहना वा। कल कलोनी नू निक्की हो जाए कोई तो फर्क, कहिंदा जिथे मैं रहना वो 6 लाख रुपए का ना उन्होंने हस के मैनू दे देना, 7 का दे देना, 8 का दे देगा मालक, तो वो तो इन्हें मालक हो जाना जिनी देर तक उत्थे कायम आ। तो उस घर के अंदर 24 लाख के परफ्यूम पे, यानी घर कि हो गया टोटल 30 लाख, 30, 32, 33, 14 लाख। रजाबाद रहे ने, ज्यादातर रजाबाद ही रहे ने 30-35 साल। रजाबाद जिहड़े गुंजान कहिंदे ने उन्होंने, हाँ वो इलाके ना भी बुढ़िया ने इंज निकली इधर वल गई उधर सामने, उन्हें सब्जी चुकने के लिए आ नहीं, मटर मैं दे मैं उधर उद को बह के कट ले, नहीं फंक बह के कट लेने, उन्हें मटर फटे सामने तो घर वड़ गई वेड़े गल्ला कर दे, वो अपने मटर कट्टी जाती, वो अपन भिंडियां कट्टी जा रही, तर ए निजाम बाहर निकलिया मुंडे का भी पता वह वा भाई उरे आवे जा उतो आ कंघी लिया के दे, भाई उरे आवे आ मिट्टी का तेल लिया के दे, ए बच्चे भी तो अच्छा खा ला जी, अच्छा खा ला जी, ठीक है ए निजाम है, फैमिली गली नहीं होंगी, वो फैमिली होंगी पूरी, ठीक है दुख सुख एक दूजे के सारे हिसाब किताब, एवं बीमार वे की बनया बुखार चढ़िया तेन होया ठीक, उन्हें कहना खा ला मैं ठीक है दवाई, दवाई खा लिया कर टाइम ना, अच्छा हूँ सामने पक्की है कोई चीज़ जखनी भाई जा उन्होंने कौली भर के दे के सामने बुखार चढ़िया सी जा दे के, अच्छा डेली रात को सालन थोड़े थोड़े आ जा रहे हैं घर, ठीक है उन्हें अच्छा हूँ सालन आ गया तो हूँ कौली खाली नहीं जानी, उन्हें वो पा के भेजना, यानी ए महलिया का निजाम घर दरवाजा खड़का जी आ असी पकाया से अम्मी ने भेजे चलो ठीक है, अच्छा पत्ती मंग लैनी लून मंग लेना, हुण उह औरतां जिहड़ियां ने उहनां दे बच्चे वड्डे होए उहनां ने कोठी लै ली जी डिफेंस फलां जगह DHA एक मिसाल आ, उन्होंने अपनी अम्मी चुकी उत्थे रह लै गए, हुण उत्थे दुनिया की हर सहूलत आ, लेकिन उत्थे सामने घर वाली बुढ़ी है नहीं, उत्थे नाल दे घर वाली खाला है नहीं, उत्थे गली च बच्चे है नहीं, ठीक है जी उत्थे उहनूं उह बाहर आ के वे फलाने आ वे आराम दे आ वे इदां वे आ इहदा वा उहदा वा, वो भी कई यार खाला कुटिया करे चंगा कुटिया करे किसी के बच्चे उत्थे कुछ भी नहीं है, उत्थे सब्जी वाले की आवाज नहीं आ रही, उत्थे भल्लिया वाले की आवाज नहीं आ रही, उत्थे गोलगप्पे वाले की आवाज नहीं आ रही, वो हुण वालदा मुहतरमा जिहड़ियां ने ना वो लूज होनी है, ये सेहत उन्हां दी डाउन होनी शुरू हो गई, दुनिया की हर चीज़ उस घर चा खाण पीन हर चीज़ आ, लेकिन वह सेहत डाउन होनी शुरू हो गई, बहुत सारिया अम्मियां साडियां 6-7 महीने बाद वापस चली गई ने, उन्होंने कहा भाई असीं उत्थे ही रहना, अम्मी अम्मी बीमार हो गई यार, नहीं ते उहदा हल की है जिहड़ी नवीं जनरेशन आ सी, नहीं उहदा हल है देखो उहदा कोई हल नहीं, उहदा हल है कि मां प्यो वास्ते तो कुछ नहीं चंगा होंदा, मां दी खुशी वास्ते, फिर बहुत सारे बच्चे ऐसे ने उत्थे धी रहिंदी धी को रहन लग पई है, पुत्र उधर चले गए ने, उन्होंने अपनी लग्जरी लाइफ कर ली है, गड्डियां कढ़दे ने उह जांदे ने, हुण मां नूं वैसे भी गड्डी दे विच असीं नहीं लैके जांदे, जदों बुढ़ी पूरा मेकअप करके तैयार होई हुंदी है बच्चे बैठे हुंदे ने मां ते असीं बौंदे नहीं नाल, कि उह साडा इक रोमेंटिक टाइम जिहड़ा खराब हो जाना, तो माँ को कभी भी नहीं लैके जाना, ठीक है माँ सिर्फ इस तो होंगी आ फौतगी तो छड़े आ, फौतगी तो लै आ भी वो मुंडे दियाँ फलानी अज कीका वा उत्थे छड़े आ उत्थे लै आ, बस माँ इस रिश्ते निभाउण वाली, विआह ते जाना ते माँ ने जाना सारिआं ठीक है जी, हुण जिद्दां ना वो फिर उन्होंने जिहड़े नवें ने ना साडे बड़े जो लोग वापस भी चले गए ने अपनी माँ का करके, दूसरी गल ये है कि एक आद जिवें ना एक बादशाह ने ना एक मंगण वाली ना विआह कर लिया, बड़ी नसीहत अमोज गल है, उन्हें मंगण वाली ना विआह कर लिया, उन्हें सोहनी लगी जिहड़ी तुरदी फिरदी खांदी पींदी सी, वो बड़ी सोहनी जदों ने विआह किया वो दिन ब दिन दिन ब दिन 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 लिसी होई जा रही है माड़ी होई जा रही है रंग रूह भी डिगी जा रहा, वो बादशाह ने एक दिन फकीर उन्हें बुलाया वजीर ने, उन्हें कहा यार जो कख भी नहीं खाती पीती गंद बंद खाती सी टी सोहनी सी इनू दुनिया की हर मैं इतने खुराक दी है नौकर चाकर ये अगे पिछे लिबास ही माड़ी हो जाती, उन्हें कहा बादशाह सलामत वजीर, उन्हें कहा बादशाह सलामत एक सिर्फ मैं इजाजत दे दौ इस महल के अंदर ए मलका ठीक हो जाएगी, मैं कुछ चेंजिंग करवानी महल चो, उन्हें कहा जो मर्जी करा यार मैं इन्नी मुहब्बत ना विआह किया, उन्हें कहा ठीक है, उन्हें मिस्त्री बुलाया, उन्हें कहा यार 5-5, 7-7 फुट तो ना एक एक इट कढ़ दे दो दो तीन तीन इटा कढ़ के ना खुडे बना दे पूरे महल च,
उन्हें कहा सवेर में 8-9 सालन पकाओ, थोड़े जे गोंगलू च रख दौ, थोड़ी जी पिंडी उच्च रख दौ, थोड़े चौल रख दौ, थोड़ी दही रख दौ। हूँ तुरी फिरी जा रही है, कितों गोंगलुआ की बुरकी लाई जा रही है, कितों मेथी की लाई जा रही है, तो दिन ब दिन जवान होनी शुरू हो गई, समझ आ रही गल की। इनवायरमेंट मिलिया तो तुरती फिरती ना, वो आदत सी, वो खुश थी, बॉडी उ लगता से ठीक है ना। वो एक चीज़ खा के उस तो बाद बाकी टेस्ट उन सारे टेस्ट लैन लग पे, वो भाई अज होर कल होर परसों होर। दूसरी एक होर तुहानू मिसाल दसा मज़े की, डर किस टाइम ना बौंतर जिहा घर दे विच जी हुंदा कोई जिन्हों कोई अकल मौत नहीं हुंदी, सब तो पता वह फिटिया हुंदा, उन्हों तुसी कदी गोश्त ना खवाओ, उन्हों तुसी कदी मच्छी ना खवाओ, फिटिया होएगा। तो जिहदे घर ते जिम्मेदारी हुंदी आ वह सारा कुछ खवाई जो लिस्सा ही होएगा, उहदी भी एक मिसाल सुन लो, ਲੈ ਲਓ ਜੋ ਲੈਣਾ ਮੇਰੇ ਕੋਲੋਂ ਅੱਜ ਮੈਂ ਤਾਂ 1500 ਰੁਪਈਆ ਦੇ ਦਿਓ। ਨਹੀਂ ਮਸਾਲ ਜ਼ਿਆਦਾ ਕੀਮਤੀ ਹੁੰਦੀ ਉਹ ਲੈ ਯਾਰ, ਸਬਕ ਲੈ ਸਬਕ ਲੈ ਉਹ ਜ਼ਿਆਦਾ ਕੀਮਤੀ, ਉਹਨੂੰ ਜਦੋਂ ਮਰਜ਼ੀ 1500-1500 ਦਾ ਵੇਚ ਲਈ। ਬੰਦਾ ਇੱਕ ਮਹਿਲ ਦੇ ਵਿੱਚ ਬਾਦਸ਼ਾਹ ਦੇ ਆਵਾਗੌਨ ਟੈਪ ਬਾਉਂਤਰ ਟੈਪ ਢੱਗਾ ਟੈਪ ਕੋਈ ਕੰਮ ਨਹੀਂ, ਕੁੱਦਾ ਟੈਪ ਫਿੱਟੀ ਜਾ ਰਿਹਾ ਫੁੱਲੀ ਜਾ ਰਿਹਾ। ਬਾਦਸ਼ਾਹ ਕਦੇ ਦੇਖਦਾ ਕਹਿੰਦਾ ਯਾਰ ਇਹਨੂੰ ਕੀ ਪਾਉਂਦੇ ਵਜ਼ੀਰਾਂ ਨੂੰ, ਕਹਿੰਦਾ ਕੁਛ ਵੀ ਨਹੀਂ ਜੀ, ਉੱਥੋਂ ਕਦੀ ਦਾਲ ਖਾ ਲਈ, ਕਦੀ ਬੱਚਿਆ ਸਾਲਣ ਖਾ ਲਿਆ, ਕਦੀ ਡਿੱਗਿਆ ਕੇਕਰਾ ਸਿਖਾ ਲਿਆ, ਅਤੇ ਉਹਨੇ ਕਿਹਾ ਇਹਦੇ 'ਤੇ ਚਰਬੀ ਕਿੱਦਾਂ ਚੜੀ ਜਾਂਦੀ। ਕਹਿੰਦਾ ਉਹ ਕਹਿੰਦਾ ਇਹਦੀ ਫਿਕਰ ਨਹੀਂ ਹੈਗੀ ਇਹਨੂੰ, ਇਹਨੂੰ ਫਿਕਰ ਕੋਈ ਨਹੀਂ। ਕਹਿੰਦਾ ਨਹੀਂ ਇਹ ਨਹੀਂ ਹੋ ਸਕਦਾ ਵਜ਼ੀਰ, ਕਹਿੰਦਾ ਬਾਦਸ਼ਾਹ ਸਲਾਮਤ ਫਿਕਰ ਮਾਰਦੀ ਆ। ਕਹਿੰਦਾ ਨਹੀਂ, ਕਹਿੰਦਾ ਲਓ ਤੁਸੀਂ ਇੱਦਾਂ ਕਰੋ ਇਹਦੀ ਡਿਊਟੀ ਲਾਓ ਕਿ ਸਾਰੀ ਦਿਹਾੜੀ ਵਿਹਲਾ ਫਿਰ, ਸਾਰੀ ਰਾਤ ਵਿਹਲਾ ਫਿਰ, ਸੁਬਾਹ ਫਜਰ ਦੇ ਟਾਈਮ ਫਲਾਂ ਦਰਬਾਰ 'ਤੇ ਦੀਵਾ ਬਾਲ ਕੇ ਆਉਣਾ ਅਤੇ ਰਾਤ ਨੂੰ ਮਗਰਬ ਦੇ ਟਾਈਮ ਬਾਲ ਕੇ ਆਉਣਾ। ਇੱਕ ਮਿੰਟ ਵੀ ਲੇਟ ਹੋਇਆ ਤਾਂ ਤੇਰੀ ਇੱਥੇ ਸਜ਼ਾਏ ਮੌਤ ਦੇ ਦੇਣੀ ਤੈਨੂੰ। ਲਓ ਵੇਖਣਾ ਕਹਿੰਦਾ ਇਹ ਕਿੱਥੇ ਜਾਂਦੀ ਦੀ ਚਰਬੀ। ਲਓ ਜੀ ਉਹ ਸਾਰੀ ਰਾਤ ਉਹ ਇਹ ਸੋਚਦਾ ਰਹਿੰਦਾ ਸਵੇਰੇ ਜੇ ਮੈਂ ਨਾ ਗਿਆ ਮੇਰੀ ਧੌਣ ਲੱਥ ਜਾਣੀ, ਉਹ ਸਵੇਰੇ ਫਜਰ ਟਾਈਮ ਦੀਵਾ ਬਾਲਣ ਜਾ ਰਿਹਾ, ਸਾਰੀ ਦਿਹਾੜੀ ਜਿੱਥੇ ਫਿਰ ਰਿਹਾ ਇਹ ਸੋਚੀ ਜਾ ਰਿਹਾ ਮਗਰਬ ਕੀ ਟਾਈਮ ਹੋ ਗਿਆ, ਮਗਰਬ ਦਾ ਕੀ ਟਾਈਮ, ਦੀਵਾ ਨਾ ਬਾਲਿਆ ਮੇਰੀ, ਦਿਨਾਂ ਦੇ ਵਿੱਚ ਇੰਜ ਨੂੰ ਚੜ ਗਿਆ। ਫਿਕਰ ਜਿਹੜੀ ਹੈ ਨਾ, ਉਹਨੇ ਕਿਹਾ ਲਓ ਜੀ ਇਹਨੂੰ ਜੋ ਮਰਜ਼ੀ ਖਵਾਈ ਜੋ, ਜੇ ਵੱਜੇ ਤਾਂ ਗੱਲ ਕਰਨਾ, ਸਮਝ ਆ ਰਹੀ ਗੱਲ। ਸਾਨੂੰ ਵੀ ਕੋਈ ਇਸ ਤਰ੍ਹਾਂ ਦੀ ਫਿਕਰ ਪਾਓ ਨਾ ਤੁਸੀਂ, ਤੁਹਾਨੂੰ ਫਿਕਰ ਫਾਕਾ ਹੀ ਕੋਈ ਨਹੀਂ, ਤੈਨੂੰ ਕਾਹਦਾ ਫਿਕਰ ਫਾਕਾ, ਤੁਹਾਨੂੰ ਫਿਕਰ ਕੋਈ ਪਾ ਹੀ ਨਹੀਂ ਸਕਦਾ ਜੋ ਮਰਜ਼ੀ ਕਰ ਲਓ। ਤੁਸੀਂ ਆਪਣੇ ਆਪ ਨੂੰ ਬਾਦਸ਼ਾਹ ਕਹਿ ਰਹੇ ਹੋ? ਨਹੀਂ ਮੈਂ ਬਾਦਸ਼ਾਹ ਨਹੀਂ ਕਹਿ ਰਿਹਾ, ਫਕੀਰ ਸਾਬਤ ਕਰਦਾ। ਮੈਂ ਕਹਿੰਦਾ ਤੂੰ ਉਸ ਬਾਦਸ਼ਾਹ ਦੇ ਅਗਰ ਹੁੰਦਾ ਨਾ ਤੂੰ ਤੇ ਬਾਦਸ਼ਾਹ ਤੈਨੂੰ ਕਹਿ ਦਿੰਦਾ ਨਾ ਵੀ ਤੂੰ ਸਵੇਰੇ 10 ਵਜੇ ਫਲਾਂ ਜਗ੍ਹਾ 'ਤੇ ਜਾ ਕੇ ਦੀਵਾ ਬਾਲ ਕੇ ਆਉਣਾ, ਠੀਕ ਹੈ ਨਾ, ਅਤੇ ਤੂੰ ਉੱਥੇ ਹੀ ਕਹਿ ਦਿੰਦਾ ਸੀ ਕਿ ਬਾਦਸ਼ਾਹ ਸਲਾਮਤ ਤੁਸੀਂ ਸਵੇਰੇ 11:30 ਵੀ ਤਾਂ ਫਾਂਸੀ ਦੇਣੀ ਹੈ ਨਾ, ਹੁਣ ਹੀ ਦੇ ਦਿਓ ਮੈਨੂੰ, ਕਿਉਂਕਿ ਤੈਨੂੰ ਪਤਾ ਹੋਣਾ ਸੀ ਮੈਂ ਪਹੁੰਚਣਾ ਹੀ 11:30। ਮੋਟਾ ਵੇਖ ਕੇ ਲੜੋ ਨਾ ਤੇ ਸੁੱਕਾ ਵੇਖ ਕੇ ਡਰੋ ਨਾ, ਸੁੱਕਾ ਵੇਖ ਕੇ ਲੜੋ ਨਾ ਤੇ ਮੋਟਾ ਵੇਖ ਕੇ ਡਰੋ ਨਾ। ਇਹ ਵੀ ਮਿਸਾਲ, ਤਗੜਾ ਵੇਖ ਕੇ ਡਰੀਏ ਨਾ ਤੇ ਮਾੜਾ ਵੇਖ ਕੇ ਲੜੀਏ, ਤਗੜਾ ਨਹੀਂ ਮੋਟਾ, ਮੋਟਾ ਵੇਖ ਕੇ ਲੜੀਏ ਨਾ ਡਰੀਏ ਨਾ, ਡਰੀਏ ਨਾ ਤੇ ਕਮਜ਼ੋਰ ਵੇਖ ਕੇ ਲੜੀਏ। ਸਾਜੀ ਫੁਰਤੀਲਾ ਹੁੰਦਾ, ਇੱਕ ਬਾਬੇ ਨੇ 1,00,000 ਲਾਤਾ ਕਮਜ਼ੋਰ ਤੇ, ਇੱਕ ਮੋਟਾ ਭਲਵਾਨ ਵੀ ਦੋ ਵੀ ਸਿਕਸ ਬੈਗ ਡਾਣੇ ਡੂਣ ਬਣੇ ਦੇ, ਇੱਕ ਕਮਜ਼ੋਰ ਜਿਹਾ, ਉਹਨੇ 1,00,000 ਲਾਤਾ, 2 ਮਿੰਟ ਬਾਅਦ ਹਾਰ ਗਿਆ, ਉਹਨੇ ਚੁੱਕ ਕੇ ਮਾਰਿਆ ਸੁੱਕੇ ਨੂੰ ਤੇ ਉਹ ਤੂੰ 1,00,000 ਇੱਥੇ ਕਿਉਂ ਲਾਇਆ, ਸਾਰਿਆਂ ਨੇ ਉੱਤੇ ਲਾਏ ਤੂੰ ਇੱਥੇ। ਕਹਿੰਦਾ ਜੀ ਮੈਂ ਉਹ ਮਿਸਾਲ ਸੁਣੀ ਸੀ, ਸੁੱਕਾ ਵੇਖ ਕੇ ਡਰੀਏ ਨਾ ਤੇ ਮੋਟਾ ਵੇਖ ਕੇ ਘਰ ਆਇਆ ਹੋਰ ਵੀ 2-3 ਕਰੈਕਟਰ ਨੂੰ ਫਰੀਦ ਦੇ, ਕੀ ਕਰ ਰਹੇ ਨੇ ਲੋਕ, ਆ ਵੀਡੀਓ ਤੁਸੀਂ ਵੇਖ ਲੈਣਾ ਐਂਡ ਤੇ, ਠੀਕ ਹੈ ਜੀ, ਸਾਨੂੰ ਇਜਾਜ਼ਤ ਦਿਓ, ਕੱਲ੍ਹ ਤੁਹਾਡਾ ਫਿਰ ਮੁਲਾਕਾਤ ਹੋਏਗੀ ਅਤੇ ਅਗਲੇ ਪ੍ਰੋਗਰਾਮ 'ਚ ਨਾ ਮੈਂ ਤੁਹਾਨੂੰ ਦੱਸਦਾ ਇਹ ਸਕੀਮਾਂ ਕੀ ਲਾ ਰਹੇ ਨੇ, ਮੈਨੂੰ ਕਿੱਥੋਂ ਕਿੱਥੋਂ ਫੋਨ ਆ ਰਹੇ ਨੇ, ਕੀ ਕੀ ਡਰਾਮੇਬਾਜ਼ੀਆਂ ਕਰ ਰਹੇ, ਕਿਹੜੀ ਕਿਹੜੀ ਇਮੋਸ਼ਨਲ ਮਾਰ ਮੈਨੂੰ ਮਾਰ ਰਹੇ ਨੇ, ਘਰਾਂ 'ਚ ਜਾ ਜਾ ਕੇ ਕੀ ਵੀਡੀਓਜ਼ ਬਣਵਾ ਕੇ ਐਕਟਿੰਗਾਂ ਕਰਾ ਕੇ ਅਤੇ ਸਿਰਫ ਮੈਨੂੰ ਗੇੜੇ 'ਚ ਲਿਆਉਣ ਦੇ ਚੱਕਰ 'ਚ ਨੇ, ਤੁਹਾਨੂੰ ਮੈਂ ਅਗਲੇ ਸ਼ੋਅ 'ਚ ਦੱਸਾਂਗਾ, ਵੇਖੀ ਜਾਣਾ। ਸ਼ਰਾਬ ਦਾ ਐਂਡ ਤੋਂ ਕੱਟਣਾ ਹੀ ਆ, ਨਹੀਂ ਕੱਟਣਾ, ਕੋਈ ਲਿਬੜ ਲਾਂਗਾ, ਕੁਛ ਨਹੀਂ ਕੱਟਣਾ ਸ਼ਰਾਬ, ਕੁਛ ਨਹੀਂ ਕੱਟਣਾ, ਕੁਛ ਨਹੀਂ ਕੱਟਣਾ, ਠੀਕ ਆ ਜੀ। ਸ਼ਰਾਬ ਦੇ ਵੱਡੇ ਭਾਈ ਦੇ ਘਰ ਬੇਟਾ ਵੀ ਹੋਇਆ, ਮਾਸ਼ਾਅੱਲਾ, 12 ਸਾਡੇ ਲੱਗੋ।
थोड़ा वेट तो कर लिया करो और जिन्ना जिन्ना भी ने सारे अल्लाह पाक अपनी हिफ्ज़ो मान च रखे जो बीमार ने उन्होंने अल्लाह पाक शिफा दे और जिहड़ियां वालदावां ने मावां ने बाप ने अगर कित है ना ऐसा सिस्टम कि तुम कोठिया चले गए हो तो तुम्हें पता भी है कि यार इतने आके अम्मी बीमार हो गई या अब्बा जी बीमार हो गए या नहीं ठीक तो उन्होंने जुलम ना करो कुछ देर मतलब जिंदगी मौत अल्लाह दे हाथ अल्लाह उन्होंने सेहत जिंदगी करे तो बाद चो चली आ रही ना लड़ी लेकिन उन्होंने इस तरह ना करो उन्होंने खुश रखो उत्थे कोई मकान लै दिओ उन्होंने को चले गए चलो इधर आ गए लेकिन उन्होंने उस माहौल चो बहर ना कढ़ो उस माहौल च रहन दिओ उन्होंने ठीक है सर जी मैं भी फुफा बन गया कल अच्छा जी आहो अल्लाह दी किस्मत है जी वो किदा ਪਪਾ ਕਿਦਾ ਬਣਦਾ ਮਤਲਬ ਕਿਹਦੇ ਘਰ ਮੁੰਡਾ ਆਇਆ ਮੇਰੇ ਦੇ ਮਾਮੇ ਦੇ ਮੁੰਡੇ ਦੇ ਘਰ ਜੂ ਬੱਚਾ ਹੋਏ ਨਹੀਂ ਹੋਏ ਬਣ ਗਿਆ ਨਾ ਉਹ ਨਹੀਂ ਹੋਏ ਮੇਰੇ ਜਿਹੜਾ ਨਾ ਮੇਰੀ ਮੇਰੀ ਵਾਈਫ ਦਾ ਯਾਨੀ ਕਿ ਜਿਹੜਾ ਭਰਾ ਹੈ ਉਹਦੇ ਘਰ ਮੁੰਡਾ ਹੋਇਆ ਤੇਰੇ ਸਾਲੇ ਦੇ ਘਰ ਮੇਰੇ ਸਾਲੇ ਦਾ ਮੁੰਡਾ ਤੇਰੇ ਸਾਲੇ ਦੇ ਮੁੰਡਾ ਹੋਇਆ ਤੇ ਉਹਦੇ ਪਿਓ ਦਾ ਤੂੰ ਲੱਗਾ ਭਣਵਈਆ ਫੁੱਪੜ ਉਹਦੇ ਪਿਓ ਦਾ ਤੂੰ ਭਣਵਈਆ ਲੱਗਾ ਯਾਨੀ ਉਹਦੇ ਪਿਓ ਦੀ ਜਿਹੜੀ ਭੈਣ ਲੱਗੀ ਫੁੱਫੀ ਲੱਗੀ ਤੇ ਉਹਦਾ ਤੂੰ ਅਗੋ ਫੁੱਪੜ ਲੱਗਾ ਹਾਂ ਵਾਹ ਭਾਈ ਵਾਹ ਪਹੁੰਚ ਗਿਆ ਮੈਂ शुरू फुफड़ तो ही हुंदा फिर चाचा ताया मामा बंदे दा पुत्तर इंसान नहीं नहीं यकीन कर एक बेटा माशाल्लाह दो दिसंबर नू होया ते एक पिछले जुमे नू होया यार की खबर है अल्लाह दी कसम है मेरे फुफा नहीं बनया तू जबी बन गया तू फुफा नहीं बनया नहीं नहीं उस्ताद जी एक मेरा ब्रदर इन ला ना ओदी कराची शादी हुई सी ना ओ एक ओदे अल बेटा होया दिसंबर च पिछले दिनां दे विच वड्डे साले अल ओ हॉस्पिटल दे विच जदों मैं तैनूं फोन कीता सी यानी फुफड़ो फुफड़ी होया पया तू मित्रांनू मुहम्मद हुसैन की तरफ से अस्सलाम वालेकुम उस्ताद जी ताड़ा प्रोग्राम असी जानी साहब बड़े शौक ना पूरी फैमिली साड़ी यकीन मान लो बड़े शौक ना देखते असी उन्नी देर तक रोटी नहीं खाने जिन्नी देर तक ताड़ा प्रोग्राम नहीं देख लिए कल ताड़ा प्रोग्राम नहीं आया तो असी बड़े बेचैन जे अफसर जे हो गए इशा भी हो गई असी देखते रहे इशा पढ़ के भी आ गया तो ताड़ा प्रोग्राम नहीं आया जानी साहब एक माजरत भी तुहाडा अर्ज करनी है के फरीद साहब री साहब और फैसल रामे साहब लेट आया कर उस्ताद जी उन्होंने बोलिया ना करो ना बोलिया करो उस्ताद जी इदा दे हीरे नहीं लभदे इदा दे हीरे नहीं लभने तुहानू दिल दे टोटे है ये तुसी ना सारे टीम फैसलाबाद की शान यकीन मान लो ताडे वर्गा फनकार डबलिन च भी फनकार ताडे वर्गा कोई नहीं मैं देखिया ताडी डबलिन दी फिल्मां भी बड़ियां देखियां भट्टी वाली भी देखी सारियां देखियां अल्लाह तुहानू सेहत तंदुरुस्ती अदा फरमावे जानी साहब अरजवा गुलाम साबरी साहब ते फैसल रामे साहब ना बोलिया करो यार काम तो लेट आन तो उन्हें ना बोलिया करो जानी साहब एक शेर सुनाना चाहना तुहानू ताड़ियां गल्लां विच्चों मैं कोई गल पिया लभदा वा ताड़ियां गल्लां विच्चों मैं कोई गल पिया लभदा वा अपनी परेशानी का मैं कोई हल पिया लभदा वा पर मेरी परेशानी का तो हल तेरा प्रोग्राम पर मेरी परेशानी का तो हल तेरा प्रोग्राम फिर मैं किड़िया परेशानियों का हल पिया लभदा वा